हेलो, गुड इवनिंग स्टूडेंट्स, सारे नो गुड इवनिंग। दीपक शर्मा, रेणुका, सम्मानप्रीत, मनप्रीत, कोमलप्रीत, अंकित शर्मा, नेहा, नवनीत कौर, सारे नो गुड इवनिंग बेटा। सो जे मेरी आवाज क्लियर आ रही है तो प्लीज कमेंट करके पहला दस दौ कि आवाज क्लियर आ। हाँ जी, गुड इवनिंग बेटा, गुड इवनिंग सारे नो। हाँ जी, गुड इवनिंग। दीपक शर्मा ने कहा साउंड इज क्लियर, ओके, थैंक यू दीपक। साहिल शर्मा, गुरनाम, विष्णु, रेणुका, साहिल, अंकित, दीपक शर्मा, ओके, थैंक यू वेरी मच। बहुत वधिया, ठीक ठाक। आई एम स्टूडेंट प्लीज, ओके। चलो हुण आपां जिहड़ा अपना अगे नैक्सट टॉपिक शुरू करिए। हाँ जी, थैंक यू जॉन सिन्हा, संजय सोनी, राजेश पुंज, सारयां नूं गुड इवनिंग बेटा, गुड इवनिंग। ओके, हुण आपां अगे नैक्सट इस चैप्टर दा रोटेशनल मोशन चैप्टर नंबर 2। नैक्सट टॉपिक अज साडे कोल हैगा आ कपल एंड मूवमेंट ऑफ कपल, ठीक है। सो वेलकम टू फिजिक्स क्लास। सो नैक्सट आपां टॉपिक अज करांगे कपल एंड मूवमेंट ऑफ कपल। सो सब तो पहला कपल, कपल का की मतलब हुंदा आ? कपल का पंजाबी दे विच जे मतलब दसीए ते बेटा इहदा कपल का मतलब हुंदा भी कोई जोड़ा। जोड़ा मतलब भी दो चीज़ां का जोड़ा जिहड़ा हो सकदा, जिस तरह आपां कह दिंदे आ भी जुतियां का जोड़ा, है ना। सो ये जिहड़ा की आ अपने को जोड़ा जिहड़ा हुंदा उहनूं आपां कपल कहिंदे आ पंजाबी दे विच, ठीक। सो कपल जिहड़ा इहदे विच फिजिक्स दे विच की मतलब है कपल दा? सो कपल तुहाडी स्क्रीन दे उत्ते नजर आ रही है डेफिनेशन, देखो। ए कपल इज डिफाइंड एज द पेयर ऑफ टू इक्वल एंड अनलाइक पैरेलल फोर्सेस। सो पेयर आ ये मतलब कि एक जोड़ा किहदा, दो इक्वल ते अनलाइक पैरेलल फोर्सेस। अनलाइक मतलब पैरेलल फोर्सेस दा मतलब है ते फोर्सेस पैरेलल लगन डईआं आ, पर ये डायरेक्शन इन्हां दी जिहड़ी आ सेम डायरेक्शन नहीं हैगी, उन्हां दी डायरेक्शन जिहड़ी एक दूजे तो उल्ट हैगी आ, इस करके इन्हां नूं अनलाइक पैरेलल फोर्सेस कहा आ, ठीक है। सो है मैगनीट्यूड विच इक्वल आ, इक्वल इन मैगनीट्यूड, बट जिहड़ी की अपने को अनलाइक पैरेलल फोर्सेस एक्टिंग ऑन ए रिजिड बॉडी अलोंग डिफरेंट लाइनस ऑफ एक्शन, ठीक है भाई। वक्रियां वक्रियां लाइन ऑफ एक्शन दे अलोंग पैरेलल जिहड़ियां फोर्सेस, ठीक है, अनलाइक पैरेलल फोर्सेस एक्ट हो रही हैं जिहड़ियां रिजिड बॉडी दे उत्ते, पर मैगनीट्यूड विच जिहड़ियां है सेम हैगियां आ, ठीक है। इहो जिहा अपने को पेयर जिहड़ा फोर्सेस दा हुंदा आ उहनूं आपां की कहिंदे आ, कपल कहिंदे आ, ठीक है। हुण देखो तुहानूं इत्थों पता लग जूगा, फिगर तुहानूं शो हो रही है इस स्क्रीन दे उपर। इहदे विच आपां दो इक्वल ते अनलाइक पैरेलल फोर्सेस जिहड़ियां शो कीतियां होईयां आ, ठीक है। दो डिफरेंट पॉइंट्स दे उत्ते, एक ए पॉइंट दे उत्ते एक्ट हो रही है एफ फोर्स, दूसरी फोर्स जिहड़ी अपने को बी पॉइंट दे उत्ते एक्ट हो रही है, पर तुसीं डायरेक्शंस देख रहे जे दोनों दियां, एक जिहड़ी परले पासे जिहनूं एक्ट हो रही है, एक उरले पासे एक्ट हो रही है, अपोजिट डायरेक्शन दे विच एक्ट हो रही है, पर डिफरेंट लाइनस अलोंग है पैरेलल आ, ठीक है। पैरेलल किस तरह हो गई भी, फोर्स एक इधर नूं होण डई है, दूजी फोर्स जिहड़ी है वह पैरेलल आ बिल्कुल, पर अनलाइक है मतलब अपोजिट डायरेक्शन दे विच जिहड़ियां इह आ गईआं। जे लाइक हुंदियां ते फिर दोनों की डायरेक्शन जिहड़ी है सेम होनी ही फोर्सिस दी, ठीक है। ये लाइक फोर्सिस हुंदियां जिन्हां दी डायरेक्शन जिहड़ी सेम होवे, पर जे अपोजिट डायरेक्शन हो गई इन्हां दी ते फिर ये अनलाइक फोर्सिस जिहड़ियां बन जांदियां। सो डिफरेंट लाइन ऑफ एक्शन दे अलोंग एक्ट हो रही है, एक जिहड़ी अपने को पी बी लाइन दे अलोंग एक्ट हो रही है फोर्स, दूजी क्यू ए लाइन दे अलोंग फोर्स जिहड़ी एक्ट हो रही है, पर इको रिजिड बॉडी दे उत्ते ही जिहड़ियां दोनों फोर्सेस एक्ट हो रही हैं, ठीक है। सो इन्हां दोनों फोर्सेस दा जे आपां रिजल्टेंट वेखिए, जिहड़ियां अपने को रिजल्टेंट जिहड़ा इन्हां दोनों फोर्सेस दा की होगा, ठीक है, अपोजिट डायरेक्शन दे विच जो आ, सो रिजल्टेंट ऑफ दीज फोर्सेस जिहड़ा आ दैट इज इक्वल टू जीरो। सो रिजल्टेंट ऑफ दीज फोर्सेस, फोर्सेस केड़ियां, एफ एंड माइनस एफ, ये दोनों फोर्सेस का जिहड़ा रिजल्टेंट आ दैट विल बी इक्वल टू जीरो होगा,
ਠੀਕ ਹੈ, ਨੈਟ ਰਿਜ਼ਲਟੈਂਟ ਜੇ ਆਪਾਂ ਦੇਖੀਏ ਤੇ ਉਹ 0 ਹੁੰਦਾ ਆ। ਓਕੇ, ਸੋ ਇਹ ਕੋਈ ਵੀ ਜਿਹੜੀ ਹੈ ਟ੍ਰਾਂਸਲੇਸ਼ਨਲ ਮੋਸ਼ਨ ਜਿਹੜੀ ਆ ਉਹ ਪ੍ਰੋਡਿਊਸ ਨਹੀਂ ਕਰਦਾ ਪਿਆ ਇਸ ਫੋਰਸ ਲੱਗਣ ਦੇ ਕਰਕੇ। ਇਹ ਜਿਹੜੀਆਂ ਦੋ ਫੋਰਸਿਸ ਰਿਜਿਡ ਬੋਡੀ ਦੇ ਉੱਤੇ ਲੱਗਣ ਡੀਆਂ ਆ, ਇਹਨਾਂ ਫੋਰਸਿਸ ਦੇ ਕਰਕੇ ਕੋਈ ਵੀ ਟ੍ਰਾਂਸਲੇਸ਼ਨਲ ਮੋਸ਼ਨ ਜਿਹੜੀ ਆ ਉਹ ਪ੍ਰੋਡਿਊਸ ਨਹੀਂ ਹੋ ਰਹੀ ਰਿਜਿਡ ਬੋਡੀ ਦੀ। ਟ੍ਰਾਂਸਲੇਸ਼ਨਲ ਮੋਸ਼ਨ ਮਤਲਬ ਕਿਸੇ ਡਾਇਰੈਕਸ਼ਨ ਦੇ ਵਿੱਚ ਕੋਈ ਮੂਵ ਕਰਨ ਲੱਗ ਪਵੇ ਆਬਜੈਕਟ ਸਟ੍ਰੇਟ ਲਾਈਨ ਦੇ ਅਲੋਂਗ, ਤੇ ਆਪਾਂ ਕਹਿੰਦੇ ਆ ਵੀ ਉਹਦੀ ਟ੍ਰਾਂਸਲੇਸ਼ਨਲ ਮੋਸ਼ਨ ਜਿਹੜੀ ਆ ਉਹ ਹੋ ਰਹੀ ਆ। ਠੀਕ ਹੈ, ਸੋ ਇਹੋ ਜੀ ਜਿਹੜੀ ਕਿ ਕਿਉਂਕਿ ਨੈਟ ਰਿਜ਼ਲਟੈਂਟ ਫੋਰਸ ਜਿਹੜੀ ਆ ਉਹ 0 ਹੋ ਗਈ, ਇਸ ਕਰਕੇ ਕੋਈ ਜਿਹੜੀ ਟ੍ਰਾਂਸਲੇਸ਼ਨਲ ਮੋਸ਼ਨ ਜਿਹੜੀ ਉਹ ਅਕਰ ਨਹੀਂ ਹੋਊਗੀ। ਬਟ ਜਿਹੜੀ ਕੀ ਆ ਆਪਣੇ ਕੋਲ ਇਸ ਪੁਆਇੰਟ ਦੇ ਅਬਾਊਟ, ਆ ਪੁਆਇੰਟ ਕਿਹੜਾ, ਉਹ ਪੁਆਇੰਟ ਆਪਣੇ ਕੋਲ ਇਸ ਪੁਆਇੰਟ ਦੇ ਅਬਾਊਟ ਜਿਹੜੀਆਂ ਫੋਰਸਿਸ ਦੇ ਦੋ ਐਕਟ ਹੋ ਰਹੀਆਂ ਆ। ਸੋ ਇਹ ਦੋਨੋਂ ਫੋਰਸਿਸ ਜਿਹੜੀਆਂ ਆ ਉਹ ਮੂਵਮੈਂਟ ਆਫ ਦੀਸ ਫੋਰਸਿਸ, ਇਹਨਾਂ ਦੀ ਇਧਰਲੀ ਫੋਰਸ ਦੀ ਵੀ ਮੂਵਮੈਂਟ ਆਫ ਫੋਰਸ ਤੇ ਇਧਰਲੀ ਆਪਣੇ ਕੋਲ ਫੋਰਸ ਦੀ ਵੀ ਜਿਹੜੀ ਆ ਮੂਵਮੈਂਟ ਆਫ ਫੋਰਸ ਜਿਹੜੀ ਇਸ ਪੁਆਇੰਟ ਦੇ ਅਬਾਊਟ, ਕਿਹੜੇ ਪੁਆਇੰਟ, ਉਹ ਪੁਆਇੰਟ ਐਕਸਿਸ ਆਫ ਰੋਟੇਸ਼ਨ ਆ ਗਈ ਆਪਣੇ ਕੋਲ ਉਹ ਪੁਆਇੰਟ ਦੇ ਵਿੱਚੋਂ ਜੇ ਆਪਾਂ ਇੱਕ ਪਰਪੈਂਡੀਕੁਲਰ ਜਿਹੜੀ ਆ ਐਕਸਿਸ ਜਿਹੜੀ ਆ ਡਰਾ ਕਰ ਦਈਏ ਤੇ ਇਹ ਐਕਸਿਸ ਦੇ ਅਬਾਊਟ ਜਿਹੜੇ ਆ ਦੋਨੋਂ ਪੁਆਇੰਟਸ ਉਹ ਰੋਟੇਟ ਕਰਨਗੇ। ਠੀਕ ਹੈ, ਸੋ ਉਹਨਾਂ ਦੀ ਮੂਵਮੈਂਟ ਆਫ ਫੋਰਸ ਜਿਹੜੀ ਆ ਉਹ ਕਿੰਨੀ ਆਊਗੀ ਉਹ ਆਪਾਂ ਕੈਲਕੂਲੇਟ ਕਰ ਸਕਦੇ ਹਾਂ। ਠੀਕ ਹੈ, ਉਹ ਤੋਂ ਲੈ ਕੇ ਏ ਤੱਕ ਦਾ ਡਿਸਟੈਂਸ ਹੋ ਗਿਆ ਨਾਲ ਐਫ ਜਿਹੜੀ ਆ ਫੋਰਸ ਹੋ ਗਈ। ਸੋ ਮੂਵਮੈਂਟ ਆਫ ਫੋਰਸ ਆਪਣੇ ਕੋ ਇੱਕ ਇਧਰਲੇ ਪੁਆਇੰਟ ਦੀ ਆ ਗਈ, ਇਸੇ ਤਰ੍ਹਾਂ ਦੂਜੇ ਪੁਆਇੰਟ ਦੀ ਆਪਾਂ ਮੂਵਮੈਂਟ ਆਫ ਫੋਰਸ ਬੀ ਪੁਆਇੰਟ ਦੀ ਜਿਹੜੀ ਆ ਕੱਢ ਸਕਦੇ ਹਾਂ। ਠੀਕ ਹੈ, ਓਕੇ, ਸੋ ਇਹਨਾਂ ਦੀ ਆਪਣੇ ਕੋ ਟੋਟਲ ਜਿਹੜੀ ਆ ਵੈਕਟਰ ਸਮ ਆਫ ਦਾ ਮੂਵਮੈਂਟ ਆਫ ਦੀਜ਼ ਫੋਰਸਿਸ ਅਬਾਊਟ ਦਿਸ ਪੁਆਇੰਟ ਓ, ਠੀਕ ਹੈ, ਦੈਟ ਇਜ਼ ਨਾਟ 0। ਸੋ ਮੂਵਮੈਂਟ ਆਫ ਫੋਰਸ ਜਿਹੜੀ ਆ ਮੂਵਮੈਂਟ ਆਫ ਦੀਜ਼, ਇੱਕ ਮਿੰਟ, ਸੋ ਮੂਵਮੈਂਟ ਆਫ ਦੀਜ਼ ਫੋਰਸਿਸ, ਮੂਵਮੈਂਟ ਆਫ ਦੀਜ਼ ਫੋਰਸਿਸ, ਠੀਕ ਹੈ, ਦੋ ਆਪਣੇ ਕੋਲ ਫੋਰਸਿਸ ਆ। ਸੋ ਵੈਕਟਰ ਸਮ ਆਫ ਦਾ ਮੂਵਮੈਂਟ ਆਫ ਦੀਜ਼ ਫੋਰਸਿਸ ਜਿਹੜੀ ਆ ਦੈਟ ਵਿਲ ਨਾਟ ਬੀ ਇਕੁਅਲ ਟੂ 0, ਇਹ 0 ਦੇ ਬਰਾਬਰ ਜਿਹੜੀਆਂ ਨਹੀਂ ਹੋਣਗੀਆਂ। ਤੇ ਫਿਰ ਇਹ ਕੀ ਕਰਨਗੀਆਂ, ਦੈਟ ਵਿਲ ਕ੍ਰੀਏਟ ਦਾ ਰੋਟੇਸ਼ਨਲ ਇਫੈਕਟ, ਇੱਕ ਜਿਹੜੀ ਆ ਪੁਆਇੰਟ ਦੇ ਉੱਤੇ ਫੋਰਸ ਉਧਰਲੇ ਪਾਸੇ ਲੱਗਣ ਡਈ ਆ, ਦੂਜੇ ਪੁਆਇੰਟ ਦੇ ਉੱਤੇ ਫੋਰਸ ਇਧਰਲੇ ਪਾਸੇ ਲੱਗਣ ਡਈ ਆ। ਸੋ ਇਹ ਆਪਣੇ ਕੋ ਕਪਲ ਜਿਹੜਾ ਪ੍ਰੋਡਿਊਸ ਕਰਦੀਆਂ ਪਈਆਂ ਆ, ਠੀਕ ਹੈ, ਇਹ ਫੋਰਸਿਸ, ਸੋ ਇਹ ਕਪਲ ਦੇ ਕਰਕੇ ਜਿਹੜਾ ਕੀ ਆ ਆਪਣੇ ਕੋ ਰੋਟੇਸ਼ਨਲ ਇਫੈਕਟ ਜਿਹੜਾ ਕੀ ਆ ਪ੍ਰੋਡਿਊਸ ਹੋਊਗਾ। ਠੀਕ ਹੈ, ਇਹੋ ਜਿਹਾ ਪੇਅਰ ਫੋਰਸਿਸ ਦਾ, ਇਹਨੂੰ ਆਪਾਂ ਫੋਰਸਿਸ ਦੇ ਪੇਅਰ ਨੂੰ ਕੀ ਕਹਿੰਦੇ ਆ, ਦੈਟ ਇਜ਼ ਕਾਲਡ ਕਪਲ। ਇਹੋ ਜਿਹਾ ਫੋਰਸਿਸ ਦਾ ਕਪਲ ਜਿਹੜਾ ਆਪਣੇ ਕੋ ਫੋਰਸਿਸ ਦਾ ਪੇਅਰ ਜਿਹੜਾ ਆ ਜਿਹੜਾ ਪ੍ਰੋਡਿਊਸ ਕਰੇ ਬੋਡੀ ਦੇ ਵਿੱਚ ਰੋਟੇਸ਼ਨਲ ਇਫੈਕਟ, ਉਸ ਆਪਾਂ ਜਿਹੜਾ ਕੀ ਆ ਪੇਅਰ ਨੂੰ ਕੀ ਕਹਿੰਦੇ ਆ, ਕਪਲ। ਠੀਕ ਹੈ, ਸੋ ਪੇਅਰ ਆਫ ਟੂ ਇਕੁਅਲ ਐਂਡ ਅਨਲਾਈਕ ਪੈਰਲਲ ਫੋਰਸਿਸ ਐਕਟਿੰਗ ਔਨ ਏ ਰਿਜਿਡ ਬੋਡੀ ਅਲੋਂਗ ਡਿਫਰੈਂਟ ਲਾਈਨ ਆਫ ਐਕਸ਼ਨ। ਓਕੇ, ਸੋ ਇਹ ਆਪਣੇ ਕੋਲ ਜਿਹੜਾ ਕੀ ਆ ਕਪਲ ਦੇ ਉੱਤੇ ਜਦੋਂ ਦੋ ਵੱਖਰੀਆਂ ਵੱਖਰੀਆਂ ਡਾਇਰੈਕਸ਼ਨਸ ਦੇ ਵਿੱਚ ਫੋਰਸਿਸ ਐਕਟ ਹੋ ਰਹੀਆਂ ਆ, ਇਕੁਅਲ ਇਨ ਮੈਗਨੀਟਿਊਡ ਆ ਬਟ ਅਨਲਾਈਕ ਪੈਰਲਲ ਫੋਰਸਿਸ ਜਦੋਂ ਐਕਟ ਹੁੰਦੀਆਂ ਆ ਤੇ ਉਹ ਟਰਨਿੰਗ ਇਫੈਕਟ ਜਿਹੜਾ ਪ੍ਰੋਡਿਊਸ ਕਰਦੀਆਂ ਆ। ਸੋ ਟਰਨਿੰਗ ਇਫੈਕਟ ਆਫ ਦਿਸ ਕਪਲ ਇਸ ਕਾਲਡ ਮੂਵਮੈਂਟ ਆਫ ਕਪਲ ਔਰ ਟੋਰਕ ਐਗਜ਼ਰਟਿਡ ਬਾਏ ਦਾ ਕਪਲ। ਮੂਵਮੈਂਟ ਆਫ ਕਪਲ ਕੀ ਹੁੰਦੀ ਆ, ਟੋਰਕ ਜਿਹੜੀ ਹੁੰਦੀ ਆ। ਠੀਕ ਹੈ, ਸੋ ਇਹ ਮੂਵਮੈਂਟ ਆਫ ਕਪਲ, ਕਪਲ ਇਸ ਕਰਕੇ ਮੂਵਮੈਂਟ ਆਫ ਫੋਰਸ ਨੂੰ ਆਪਾਂ ਜਿਹੜਾ ਟੋਰਕ ਕਹਿ ਦਿੰਦੇ ਹਾਂ। ਮੂਵਮੈਂਟ ਆਫ ਫੋਰਸ ਕੀ ਹੁੰਦੀ ਆ, ਮੂਵਮੈਂਟ ਆਫ ਫੋਰਸ ਜਿਹੜੀ ਆ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਟੋਰਕ ਕਹਿ ਦਿੰਦੇ ਹਾਂ। ਓਕੇ, ਕਿਉਂਕਿ ਉਹ ਇੱਕ ਫੋਰਸ ਦੇ ਕਰਕੇ ਰੋਟੇਸ਼ਨਲ ਇਫੈਕਟ ਜਿਹੜਾ ਪ੍ਰੋਡਿਊਸ ਹੁੰਦਾ ਉਹਨੂੰ ਆਪਾਂ ਟੋਰਕ ਕਹਿ ਦਿੰਦੇ ਹਾਂ। ਜਦੋਂ ਆਪਣੇ ਕੋਲ ਮੂਵਮੈਂਟ ਆਫ ਕਪਲ ਆ ਗਈ, ਮੂਵਮੈਂਟ ਆਫ ਕਪਲ ਦਾ ਮਤਲਬ ਹੈ ਤੇ ਉਹ ਫੋਰਸ ਦੇ ਕਰਕੇ ਹੀ ਆ, ਮੂਵਮੈਂਟ ਆਫ ਫੋਰਸ ਹੀ ਹੁੰਦੀ ਆ। ਪਰ ਜਦੋਂ ਦੋ ਫੋਰਸਿਸ ਟਰਨਿੰਗ ਇਫੈਕਟ ਪ੍ਰੋਡਿਊਸ ਕਰਦੀਆਂ ਆ ਉਹਦੇ ਕਰਕੇ ਵੀ ਟੋਰਕ ਹੀ ਪ੍ਰੋਡਿਊਸ ਹੁੰਦੀ ਆ, ਉਹਨੂੰ ਵੀ ਕੀ ਕਹਿਣਾ, ਟੋਰਕ ਹੀ ਕਹਿਣਾ ਆ ਆਪਾਂ। ਸੋ ਮੂਵਮੈਂਟ ਆਫ ਫੋਰਸ ਇਜ਼ ਆਲਸੋ ਕਾਲਡ ਟੋਰਕ, ਇਹ ਇੱਕ ਫੋਰਸ ਦੇ ਕਰਕੇ ਹੁੰਦੀ ਆ ਟਰਨਿੰਗ ਇਫੈਕਟ ਪ੍ਰੋਡਿਊਸ, ਜਦੋਂ ਦੋ ਫੋਰਸਿਸ ਦੇ ਕਰਕੇ ਕਪਲ ਦੇ ਕਰਕੇ ਜਿਹੜਾ ਕੀ ਆ ਆਪਣੇ ਕੋਲ ਮੂਵਮੈਂਟ ਪ੍ਰੋਡਿਊਸ ਹੋਣ ਡਈ ਆ, ਟਰਨਿੰਗ ਇਫੈਕਟ ਪ੍ਰੋਡਿਊਸ ਹੋਣ ਡਿਆ, ਉਹ ਵੀ ਜਿਹੜੀ ਕੀ ਆ ਟੋਰਕ ਹੁੰਦੀ, ਉਹਨੂੰ ਆਪਾਂ ਕਹਿ ਦਿੰਦੇ ਵੀ ਇਹ ਆਪਣੇ ਕੋਲ ਜਿਹੜੀ ਕੀ ਆ, ਦੈਟ ਇਜ਼ ਟਰਨਿੰਗ ਇਫੈਕਟ ਆਫ ਦਾ ਕਪਲ, ਔਰ ਇਟ ਇਜ਼ ਕਾਲਡ ਮੂਵਮੈਂਟ ਆਫ ਕਪਲ ਔਰ ਟੋਰਕ ਐਗਜ਼ਰਟਿਡ ਬਾਏ ਦਾ ਕਪਲ।
ठीक है, समझ लग गई। तो ये अपने को मूवमेंट ऑफ कपल अबाउट एनी पॉइंट, किसी भी पॉइंट दे जिहड़ा की आ अपने को मूवमेंट ऑफ कपल इस पॉइंट दे अबाउट दैट विल बी इक्वल टू द वैक्टर सम ऑफ द मूवमेंट ऑफ फोर्सिस। सो वैक्टर सम ऑफ द मूवमेंट ऑफ दीज फोर्सिस, इन्हों दोनों की अपने को वैक्टर सम ऑफ द मूवमेंट ऑफ फोर्सिस का होगा। दो फोर्सिस है ना, एक एदा अपने को मतलब के मूवमेंट ऑफ फोर्स आ गया इस फोर्स का, इस तरह दूजी फोर्स का भी मूवमेंट ऑफ फोर्स आ गया। तो दोनों फोर्सिस का आप वैक्टर सम कर लिया। सो वैक्टर सम जिहड़ा की आ दैट विल रिप्रजेंट द अपने को मूवमेंट ऑफ कपल, ठीक है। सो वैक्टर सम इन्हों दोनों फोर्सिस का जिहड़ा की आ वैक्टर सम ऑफ द मूवमेंट ऑफ दीज फोर्सिस विल रिप्रजेंट द मूवमेंट ऑफ कपल जिहड़ा रिप्रजेंट करूगा, ठीक है। जिस तरह आप टॉर्क क्या ही भी टॉर्क जिहड़ी अपने को पॉजिटिव होंगी है जे टर्निंग इफेक्ट एंटी क्लोकवाइज डायरेक्शन हो विच होवे, ठीक है। उस तरह अपने को मूवमेंट ऑफ कपल जिहड़ी आ मूवमेंट ऑफ कपल दैट इज पॉजिटिव जे अपने को कपल दे विच टर्निंग इफेक्ट किस तरह होवे एंटी क्लोकवाइज डायरेक्शन दे विच होवे। बेटा सेम ही हैगा आ, कोई जिहड़ा की आ डिफरेंस नहीं हैगा। सो समझण दी लोड़ आ, मूवमेंट ऑफ कपल जे नैगेटिव आपां तां कहने आ जदों अपने को क्लोकवाइज डायरेक्शन दे विच ओह कपल जिहड़ा रोटेट करूगा, ठीक है। वह कपल जिहड़ा इस रिजिड बॉडी नूं क्लोकवाइज डायरेक्शन दे विच जे रोटेट करवाउंदा आ ते फिर आपां कहने आ मूवमेंट ऑफ कपल की होगा नैगेटिव। ते जे ओह अपने को कपल जिहड़ा की आ इस रिजिड बॉडी नूं एंटी क्लोकवाइज डायरेक्शन दे विच रोटेट करावे ते फिर आपां कहने आ मूवमेंट ऑफ कपल जिहड़ा की आ ਉਹ ਪੋਜ਼ਿਟਿਵ ਹੋਊਗਾ ਐਂਟੀ ਕਲੋਕਵਾਈਜ਼ ਡਾਇਰੈਕਸ਼ਨ ਦੇ ਵਿੱਚ, ਠੀਕ ਹੈ। ਗੱਲ ਕਲੀਅਰ ਹੋ ਗਈ, ਹਾਂਜੀ ਪਤਾ ਲੱਗ ਗਿਆ ਸਾਰਿਆਂ ਨੂੰ। ਇੱਕ ਵਾਰੀ ਮੈਨੂੰ ਦੱਸ ਦਿਓ ਸਾਰੇ ਬੱਚੇ ਵੀ ਕਲੀਅਰ ਹੋ ਗਿਆ ਆ। ਹਾਂਜੀ ਓਕੇ। ਸੋ ਬੜਾ ਈਜ਼ੀ ਆ, ਜਿਸ ਤਰ੍ਹਾਂ ਆਪਾਂ ਟੋਰਕ ਦਾ ਕੀਤਾ ਸੀ, ਟੋਰਕ ਵਿੱਚ ਆਪਣੇ ਕੋਲ ਇੱਕ ਫੋਰਸ ਐਕਟ ਹੋ ਰਹੀ ਸੀ ਇੱਕ ਪਾਰਟੀਕਲ ਦੇ ਉੱਤੇ, ਉਹ ਟਰਨਿੰਗ ਇਫੈਕਟ ਪ੍ਰੋਡਿਊਸ ਕਰ ਰਹੀ ਸੀ। ਇੱਥੇ ਆਪਣੇ ਕੋਲ ਜਿਹੜੇ ਆਹੀ ਇੱਕੋ ਬੋਡੀ ਦੇ ਉੱਤੇ ਦੋ ਪਾਰਟੀਕਲ ਜਿਹੜੇ ਕੀ ਆ ਅਸਿਊਮ ਕਰ ਲਏ ਜਿਨ੍ਹਾਂ ਦੇ ਉੱਤੇ ਫੋਰਸ ਐਕਟ ਹੋ ਰਹੀ ਆ ਪਰ ਅਪੋਜਿਟ ਡਾਇਰੈਕਸ਼ਨ ਦੇ ਵਿੱਚ ਹੋ ਰਹੀ ਆ, ਠੀਕ ਹੈ। ਸੋ ਇਹ ਸਿਰਫ ਜਿਹੜੀ ਕੀ ਆ ਦੋ ਫੋਰਸਿਸ ਹੋਣ ਦੇ ਕਰਕੇ, ਇਸ ਕਰਕੇ ਆਪਾਂ ਇਹਨੂੰ ਕੀ ਕਹਿ ਦਿੱਤਾ ਕਪਲ ਕਹਿ ਦਿੱਤਾ। ਉੱਥੇ ਇੱਕ ਫੋਰਸ ਸੀ ਇਸ ਕਰਕੇ ਆਪਾਂ ਕਹਿ ਦਿੰਦੇ ਹਾਂ ਮੂਵਮੈਂਟ ਆਫ ਫੋਰਸ ਇਹਦੀ ਜਿਹੜੀ ਆਪਾਂ ਕੈਲਕੂਲੇਟ ਕਰ ਲਈ ਟੋਰਕ ਕੈਲਕੂਲੇਟ ਕਰ ਲਿਆ, ਠੀਕ ਹੈ। ਓਕੇ ਮੈਂ ਡਾਇਗਰਾਮ ਵੀ ਸਮਝਾ ਦਿੰਦਾ ਬੇਟਾ, ਡਾਇਗਰਾਮ ਵੀ ਸਮਝਾ ਦਿੰਦਾ, ਠੀਕ ਹੈ। ਸੋ ਇਹ ਵੇਖੋ ਵੀ ਆਪਣੇ ਕੋਲ ਜਦੋਂ ਦੋ ਫੋਰਸਿਸ ਆ ਗਈਆਂ, ਇੱਕ ਏ ਪੁਆਇੰਟ ਦੇ ਉੱਤੇ ਐਕਟ ਹੋ ਰਹੀ ਆ, ਦੂਜੀ ਬੋਡੀ ਜਿਹੜੀ ਕੀ ਆ ਆਪਣੇ ਕੋਲ ਇੱਕ ਬੀ ਪੁਆਇੰਟ ਦੇ ਉੱਤੇ ਹੋ ਰਹੀ ਆ ਤੇ ਇੱਕ ਏ ਪੁਆਇੰਟ ਦੇ ਉੱਤੇ ਫੋਰਸ ਜਿਹੜੀ ਐਕਟ ਹੋ ਰਹੀ ਆ। ਰਿਜਿਡ ਬੋਡੀ ਦੇ ਉੱਤੇ ਆਪਾਂ ਦੋ ਪੁਆਇੰਟ ਕੰਸਿਡਰ ਕਰ ਲਏ, ਇੱਕ ਏ ਪੁਆਇੰਟ ਹੋ ਗਿਆ ਤੇ ਇੱਕ ਬੀ ਪੁਆਇੰਟ ਹੋ ਗਿਆ। ਸੋ ਦੋਨਾਂ ਪੁਆਇੰਟਸ ਦੇ ਉੱਤੇ ਫੋਰਸ ਜਿਹੜੀ ਆ ਉਹ ਮੈਗਨੀਚਿਊਡ ਵਿੱਚ ਸੇਮ ਆ, ਐਫ ਹੀ ਇੱਧਰ ਆ ਤੇ ਐਫ ਹੀ ਉੱਧਰਲੇ ਪਾਸੇ ਆ, ਪਰ ਡਾਇਰੈਕਸ਼ਨ ਅਪੋਜਿਟ ਹੋਣ ਕਰਕੇ ਆ ਜਿਹੜੀ ਆਪਾਂ ਮਾਈਨਸ ਐਫ ਕੰਸਿਡਰ ਕਰ ਲਈ ਤੇ ਦੂਜੀ ਜਿਹੜੀ ਫੋਰਸ ਉਹ ਪਲੱਸ ਐਫ ਦੀ ਜਿਹੜੀ ਕੰਸਿਡਰ ਕਰ ਲਾਂਗੇ। ਸੋ ਇਹ ਜਿਹੜੀਆਂ ਦੋ ਫੋਰਸਿਸ ਜਿਹੜੀਆਂ ਇਕੁਅਲ ਇਨ ਮੈਗਨੀਚਿਊਡ ਬਟ ਜਿਹੜੀਆਂ ਅਪੋਜਿਟ ਇਨ ਡਾਇਰੈਕਸ਼ਨ ਐਂਡ ਐਕਟਿੰਗ ਅਲੋਂਗ ਦਾ ਡਿਫਰੈਂਟ ਲਾਈਨਸ ਆਫ ਐਕਸ਼ਨ, ਵੀ ਡਿਫਰੈਂਟ ਇੱਕੋ ਲਾਈਨ ਦੇ ਅਲੋਂਗ ਤੇ ਨਹੀਂ ਐਕਟ ਹੋਣ ਦੀਆਂ, ਵੀ ਆਹ ਇੱਕ ਲਾਈਨ ਹੈ ਇੱਕ ਐ ਨੂੰ ਐਕਟ ਹੋਣ ਦੀ ਹੈ ਤੇ ਇੱਕ ਐ ਨੂੰ ਐਕਟ ਹੋਣ ਦੀ ਹੈ, ਇੱਕੋ ਲਾਈਨ ਦੇ ਅਲੋਂਗ ਨਹੀਂ ਦੋਨੋਂ ਫੋਰਸਿਸ ਹੈਗੀਆਂ। ਸੋ ਇਹ ਡਿਫਰੈਂਟ ਲਾਈਨਸ ਦੇ ਅਲੋਂਗ ਦੋਨੋਂ ਫੋਰਸਿਸ ਜਿਹੜੀਆਂ ਐਕਟ ਹੋ ਰਹੀਆਂ, ਠੀਕ ਹੈ। ਜਦੋਂ ਡਿਫਰੈਂਟ ਲਾਈਨ ਦੇ ਅਲੋਂਗ ਐਕਟ ਹੁੰਦੀਆਂ ਇਹ ਫੋਰਸਿਸ ਪੇਅਰ ਦੇ ਰੂਪ ਵਿੱਚ, ਉਦੋਂ ਆਪਾਂ ਕਹਿੰਦੇ ਹਾਂ ਵੀ ਇਹ ਮੂਵਮੈਂਟ ਆਫ ਕਪਲ, ਉਦੋਂ ਜਿਹੜੀ ਟੋਰਕ ਜਿਹੜੀ ਹੁੰਦੀ ਆ ਉਹਨੂੰ ਆਪਾਂ ਕਹਿ ਦਿੰਦੇ ਮੂਵਮੈਂਟ ਆਫ ਕਪਲ। ਜੇ ਆਪਣੇ ਕੋਲ ਸਿੰਗਲ ਫੋਰਸ ਹੁੰਦੀ ਇੱਕੋ ਹੀ, ਜੇ ਆਹ ਇੱਧਰਲੇ ਪਾਸੇ ਆਹ ਫੋਰਸ ਨਾ ਹੁੰਦੀ ਇੱਧਰਲੇ ਪਾਸੇ, ਆਪਾਂ ਕਹਿੰਦੇ ਇੱਕੋ ਜਿਹੜਾ ਕੀ ਆ ਪੁਆਇੰਟ ਦੇ ਉੱਤੇ ਐਕਟ ਹੋਣ ਦੀ ਆ ਰਿਜਿਡ ਬੋਡੀ ਦੇ, ਤੇ ਫਿਰ ਆਪਣੇ ਕੋ ਮੂਵਮੈਂਟ ਆਫ ਫੋਰਸ ਆਪਾਂ ਕਹਿਣਾ ਹੈ ਮੂਵਮੈਂਟ ਆਫ ਫੋਰਸ ਅਬਾਊਟ ਦ ਐਕਸਿਸ ਆਫ ਰੋਟੇਸ਼ਨ, ਉਹ ਪੁਆਇੰਟ ਦੇ ਅਬਾਊਟ ਜਿਹੜੀ ਆ ਮੂਵਮੈਂਟ ਆਫ ਫੋਰਸ ਜਿਹੜੀ ਆ ਦੈਟ ਵਿਲ ਪ੍ਰੋਡਿਊਸ ਦ ਟਰਨਿੰਗ ਇਫੈਕਟ। ਪਰ ਜੇ ਦੋ ਫੋਰਸਿਸ ਹੁਣ ਲੱਗ ਕੇ ਦੋ ਫੋਰਸਿਸ ਜਿਹੜੀਆਂ ਕੀ ਆ ਉਹ ਮਤਲਬ ਇੱਕੋ ਬੋਡੀ ਦੇ ਉੱਤੇ ਐਕਟ ਹੋ ਰਹੀਆਂ ਆ ਅਬਾਊਟ ਦ ਐਕਸਿਸ ਆਫ ਰੋਟੇਸ਼ਨ, ਉਹ ਟਰਨਿੰਗ ਇਫੈਕਟ ਪ੍ਰੋਡਿਊਸ ਕਰਨ ਡਈਆਂ, ਤੇ ਫਿਰ ਆਪਾਂ ਕਹਿੰਦੇ ਮੂਵਮੈਂਟ ਆਫ ਕਪਲ। ਜੇ ਇੱਕ ਜਿਹੜੀ ਫੋਰਸ ਐਕਟ ਹੋ ਕੇ ਬੋਡੀ ਦੇ ਉੱਤੇ ਉਹ ਟਰਨਿੰਗ ਇਫੈਕਟ ਪ੍ਰੋਡਿਊਸ ਕਰਦੀ ਹੈ ਤੇ ਫਿਰ ਆਪਾਂ ਕਹਿੰਦੇ ਮੂਵਮੈਂਟ ਆਫ ਫੋਰਸ, ਸੋ ਇੱਕੋ ਫੋਰਸ ਦੀ ਜਿਹੜੀ ਮੂਵਮੈਂਟ ਆਊਗੀ, ਸੋ ਇੱਕੋ ਫੋਰਸ ਦੇ ਕਰਕੇ ਟਰਨਿੰਗ ਇਫੈਕਟ ਹੁੰਦਾ ਹੈ।
ठीक है, जिहड़ा आपां पहलां पढ़िया सी टॉर्क दे विच। ते इह जिहड़ी आपणे कोल कपल दे करके, क्योंकि कपल की है, दैट इज द पेयर ऑफ फोर्सिज, सो पेयर ऑफ फोर्सिज दे करके, जिहड़ा कपल दे करके आपणे कोल टर्निंग इफेक्ट प्रोड्यूस होण डिया, इस करके आपां इहनूं जिहड़ा की है टॉर्क नूं कह दईदा। इस तरह की जिहड़ी टॉर्क कपल दे करके प्रोड्यूस हुंदी है उहनूं आपां कह दिंदे आ मूवमेंट ऑफ कपल, बाकी चीज सारी उहो ही आ। ठीक है, तो इहदा मतलब इहो ही आ भी टॉर्क जिहड़ी की आ आपां कह दिंदे आ भी मूवमेंट ऑफ फोर्स जिहड़ी आ उह सिंगल फोर्स दे करके आ, जिहड़ी टॉर्क जिहड़ी आपणे कोल दो फोर्सिस दे करके होगी, कपल दे करके होगी, पेयर दे करके होगी, उह आपां कह दिंदे आ मूवमेंट ऑफ कपल। ठीक है, क्लीयर होगी गल? हाँ जी, पता लग गया बेटा हुण तुहानूं सारिआं नूं। सिंगल फोर्स दे करके जिहड़ी टर्निंग इफेक्ट प्रोड्यूस हुंदा उहनूं आपां कह दिंदे आ मूवमेंट ऑफ फोर्स। जे अपने को फोर्सिस जिहड़ियां उह पेयर दे रूप विच आ गईआं, ठीक है, कपल बनाउण डईआं आ, ते फिर जिहड़ी अपने को टर्निंग इफेक्ट प्रोड्यूस हुंदा आ उहनूं आपां कहिंदे आ मूवमेंट ऑफ कपल कह दिंदे आ। ठीक है, ओके, हाँ जी, लग गई समझ। ओके, ठीक है बेटा, क्लीयर हो गया, चलो बहुत वधिया कर लिया। इह गल्लां जिहड़ियां इह क्लीयर होणियां बहुत जरूरी आ। ठीक है, चलो अगे चलीए। हुण आपां उसे तरह जिस तरह आपां टॉर्क दे बारे कहा ही भी जे एंटी क्लॉकवाइज डायरेक्शन दे विच कोई बॉडी जिहड़ी रोटेट करन लग पैंदी आ ते फिर उहनूं आपां टॉर्क जिहड़ा की लैंदे हां पॉजिटिव लैंदे हां, ते जे उह आपणा फोर्स किसे बॉडी नूं क्लॉकवाइज डायरेक्शन दे विच रोटेट कराउंदी ही ते फिर आपां की कहिंदे हां वी टॉर्क जिहड़ा नैगेटिव हैगा आ। बस इह साइन कन्वेंशनस जिहड़ियां उह आपां याद रखणियां। ओके, अगे देखो एक्सप्रेशन फॉर मूवमेंट ऑफ कपल, अगे आपां एक्सप्रेशन कैलकुलेट करना है मूवमेंट ऑफ कपल दा। नेक्स्ट अगे अपने को एक्सप्रेशन फॉर मूवमेंट ऑफ कपल। ओके, चल हुण देखो अपने को आ जिहड़ियां ए रिजिड बॉडी आपां कंसिडर कीती आ। ठीक है, एक मिनट होल्ड करियो जरा। नहीं हो रही, चलो चलो मैं सोच रहा सी भी आपां ए फिगर नूं जिहड़ी अगले पासे लै जाइए, हुण इह जिहड़ी पॉसिबल नहीं हैगी। ठीक है, इहनूं इत्थे ही आपां जिहड़ी डिस्कस कर लैंदे आ। आ रिजिड बॉडी आपणे को हैगी आ, इस रिजिड बॉडी दे उत्ते आपां उसे तरह दो पॉइंट कंसिडर कर ले, एक ए पॉइंट कंसिडर कर लैंदे आ इस रिजिड बॉडी दे उत्ते, दूजा आपणे को बी पॉइंट जिहड़ा कंसिडर कर लैंदे आ। सो दोनों पॉइंट्स दे उत्ते फोर्सिस एक्ट हो रहीआं आ पेयर दे रूप दे विच, पेयर ऑफ टू इक्वल एंड अनलाइक पैरेलल फोर्सिस। सो एक कपल जिहड़ा की है प्रोड्यूस करन डईआं आ, एक पासे फोर्स आपां एफ जिहड़ी पॉजिटिव लै ली आ ए पॉइंट दे उत्ते लगन डई आ जिहड़ी, दूजी बी पॉइंट दे उत्ते जिहड़ी फोर्स लग रही आ उह आपां नैगेटिव जिहड़ी कंसिडर कर लैंदे आ क्योंकि अपोजिट डायरेक्शन दे विच इह फोर्सिस जिहड़ियां लग रहीआं आ। ठीक है, आ अपने को पॉइंट है ओ पॉइंट जिहदे अबाउट ए रिजिड बॉडी जिहड़ी आ रोटेट करदी पई आ, ए एक्सिस ऑफ रोटेशन जेड जेड प्राइम अपने को आ गई। एक्सिस ऑफ रोटेशन केड़ी आ, जेड जेड प्राइम। इस एक्सिस दे अबाउट ए रिजिड बॉडी जिहड़ी आ ओ रोटेट करदी पई आ। ओके, गल क्लीयर हो गई। हुण सपोज कर लो भी आ जिहड़ा पॉइंट आ इस पॉइंट दे अबाउट मूवमेंट ऑफ फोर्स आपां पहला इस फोर्स दे करके कढ़ांगे भी ए पॉइंट दे उत्ते किन्नी है जिहड़ी आ मूवमेंट ऑफ फोर्स एक्ट हो रही आ, इसे तरह आपां बी पॉइंट दे उत्ते जिहड़ी फोर्स लगन डई आ उहदे करके आपां मूवमेंट ऑफ फोर्स एस पॉइंट दे अबाउट कैलकुलेट करांगे। ठीक है, ओके, हुण एस पॉइंट तों जीरो जिहड़ा की आ ओ पॉइंट आ, ओ पॉइंट तों ए पॉइंट तक दा जिहड़ा आपणे को पोजीशन वैक्टर जिहड़ा किन्ना आ ओ ए वैक्टर दैट इज इक्वल टू आर वन वैक्टर आ। ठीक है, इसे तरह बी पॉइंट दा पोजीशन वैक्टर तुहानूं नज़र आ रहा है इस फिगर दे विच, ओ बी वैक्टर इज इक्वल टू आर टू वैक्टर जिहड़ा उहदा पोजीशन वैक्टर आ गया। सो मूवमेंट ऑफ फोर्स आपां नूं पता आ मूवमेंट ऑफ फोर्स जिहड़ी आ किहदे इक्वल हुंदी आ, दैट इज इक्वल टू फोर्स इनटू द पोजीशन वैक्टर उहदा। ठीक है, इनटू ओदा की आ गया पोजीशन वेक्टर।
ਇਹਦੇ ਬਰਾਬਰ ਜਿਹੜੀ ਕੀ ਆ ਹੁੰਦੀ ਆ ਠੀਕ ਹੈ। ਸੋ ਵੈਕਟਰ ਫਾਰਮ ਦੇ ਵਿੱਚ ਜਦੋਂ ਆਪਾਂ ਲਿਖਾਂਗੇ ਸੋ ਮੂਵਮੈਂਟ ਆਫ ਫੋਰਸ, ਮੂਵਮੈਂਟ ਆਫ ਫੋਰਸ ਠੀਕ ਹੈ ਐਕਟਿੰਗ ਐਟ, ਐਕਟਿੰਗ ਐਟ ਪੁਆਇੰਟ, ਕਿਹੜੇ ਪੁਆਇੰਟ ਤੇ, ਏ ਪੁਆਇੰਟ ਦੇ ਉੱਤੇ ਕੰਸਿਡਰ ਕਰ ਲੈਂਦੇ ਹਾਂ, ਅਬਾਊਟ ਪੁਆਇੰਟ ਓ, ਓ ਪੁਆਇੰਟ ਦੇ ਅਬਾਊਟ, ਓ ਪੁਆਇੰਟ ਦੇ ਅਬਾਊਟ ਏ ਪੁਆਇੰਟ ਦੇ ਉੱਤੇ ਆਪਣੇ ਕੋਲ ਕਿੰਨਾ ਮੂਵਮੈਂਟ ਆਫ ਫੋਰਸ ਐਕਟ ਹੋ ਰਹੀ ਆ ਉਹ ਆਪਾਂ ਕਿਸ ਤਰ੍ਹਾਂ ਦੱਸਾਂਗੇ। ਟੋਰਕ ਦਾ ਆਪਣੇ ਕੋਲ ਫਾਰਮੂਲਾ ਜਿਹੜਾ ਕੀ ਹੈ, ਟੋ ਇਜ਼ ਇਕੁਅਲ ਟੂ ਕਿਹਦੇ ਬਰਾਬਰ ਹੁੰਦਾ ਆ, ਟੋ ਇਜ਼ ਇਕੁਅਲ ਟੂ ਆਰ ਕਰੋਸ ਐਫ, ਆਰ ਕਰੋਸ ਐਫ ਦੇ ਬਰਾਬਰ ਹੁੰਦਾ ਆ। ਹੁਣ ਆਪਣੇ ਕੋਲ ਪੁਜੀਸ਼ਨ ਵੈਕਟਰ ਜਿਹੜਾ ਕੀ ਆ ਏ ਦਾ ਜਿਹੜਾ ਕਿੰਨਾ ਹੈਗਾ ਆ, ਏ ਦਾ ਪੁਜੀਸ਼ਨ ਵੈਕਟਰ ਆਰ ਵਨ ਆ ਤੇ ਐਫ ਜਿਹੜੀ ਕੀ ਆ ਗਈ ਫੋਰਸ ਆ ਗਈ ਠੀਕ ਹੈ। ਸੋ ਇਹ ਆਪਾਂ ਏ ਪੁਆਇੰਟ ਦੇ ਉੱਤੇ ਜਿਹੜੀ ਆ ਟੋਰਕ ਕਿੰਨੀ ਐਕਟ ਹੋ ਰਹੀ ਆ ਉਹ ਆਪਾਂ ਕੰਸਿਡਰ ਕਰ ਲੈਂਦੇ ਹਾਂ, ਟੋ ਵਨ ਇਜ਼ ਈਕੁਅਲ ਟੂ ਆਰ ਵਨ ਵੈਕਟਰ ਇੰਟੂ ਐਫ ਵੈਕਟਰ ਜਿਹੜੀ ਆਪਣੇ ਕੋਲ ਇਹ ਟੋਰਕ ਐਕਟ ਹੋਊਗੀ ਉਸ ਏ ਪੁਆਇੰਟ ਦੇ ਉੱਤੇ ਅਬਾਊਟ ਓ ਦੇ ਠੀਕ ਹੈ। ਕਲੀਅਰ ਹੋ ਗਈ ਗੱਲ ਇਹ। ਇਸੇ ਤਰ੍ਹਾਂ ਤੁਸੀਂ ਟੋਰਕ ਕੈਲਕੂਲੇਟ ਕਰਨੀ ਆ ਐਕਟਿੰਗ ਐਟ ਪੁਆਇੰਟ ਬੀ ਅਬਾਊਟ ਕਿਹਦੇ, ਓ ਦੇ, ਐਕਸਿਸ ਆਫ ਰੋਟੇਸ਼ਨ ਜਿਹੜੀ ਕਿੱਥੇ ਆ ਉਹ ਪੁਆਇੰਟ ਦੇ ਅਬਾਊਟ ਆ, ਉਸ ਪੁਆਇੰਟ ਦੇ ਅਬਾਊਟ ਆਪਾਂ ਟੋਰਕ ਕੈਲਕੂਲੇਟ ਕਰਨੀ ਆ ਬੀ ਪੁਆਇੰਟ ਦੇ ਉੱਤੇ ਠੀਕ ਹੈ। ਸੋ ਇਹਨੂੰ ਆਪਾਂ ਕੰਸਿਡਰ ਕਰ ਲਾਂਗੇ ਟੋ ਟੂ, ਟੋ ਟੂ ਹੁਣ ਕਿਹਦੇ ਬਰਾਬਰ ਆਜੂਗੀ, ਦੈਟ ਵਿਲ ਬੀ ਇਕੁਅਲ ਟੂ ਪੁਜੀਸ਼ਨ ਵੈਕਟਰ ਉਹਦਾ ਵੇਖੋ ਓ ਤੋਂ ਲੈ ਕੇ ਬੀ ਤੱਕ ਦਾ ਪੁਜੀਸ਼ਨ ਵੈਕਟਰ ਕਿੰਨਾ ਆ, ਆਰ ਟੂ ਇੰਟੂ ਫੋਰਸ ਕਿਹੜੀ ਲੱਗ ਰਹੀ ਆ, ਮਾਈਨਸ ਐਫ ਵੈਕਟਰ ਠੀਕ ਹੈ। ਇਹਦਾ ਮਤਲਬ ਸਾਡੇ ਕੋਲ ਟੋਰਕ ਟੋ ਟੂ ਜਿਹੜੀ ਕਿੰਨੀ ਆਜੂਗੀ, ਦੈਟ ਵਿਲ ਬੀ ਇਕੁਅਲ ਟੂ ਆਰ ਟੂ ਵੈਕਟਰ ਇੰਟੂ ਫੋਰਸ ਕਿੰਨੀ ਲੱਗ ਰਹੀ ਆ, ਮਾਈਨਸ ਐਫ ਵੈਕਟਰ ਜਿਹੜੀ ਆਪਣੇ ਕੋਲ ਫੋਰਸ ਲੱਗ ਰਹੀ ਆ। ਸੋ ਦੈਟ ਵਿਲ ਬੀ ਇਕੁਅਲ ਟੂ ਮਾਈਨਸ ਆਰ ਟੂ ਕਰੋਸ ਐਫ ਵੈਕਟਰ ਆਪਾਂ ਕੰਸਿਡਰ ਕਰ ਲਾਂਗੇ, ਇਹ ਟੋ ਟੂ ਸਾਡੇ ਕੋਲ ਜਿਹੜੀ ਆ ਐਕਟ ਹੋ ਰਹੀ ਆ ਠੀਕ ਹੈ। ਓਕੇ ਗੱਲ ਕਲੀਅਰ ਹੋ ਗਈ ਆ, ਹਾਂਜੀ ਸਮਝ ਲੱਗ ਗਈ ਆ, ਇੰਨੀ ਦੋਨਾਂ ਟੋਰਕ ਦਾ ਪਤਾ ਲੱਗ ਗਿਆ। ਕੋਈ ਕਿਸੇ ਕਿਸਮ ਦੀ ਡਿਫੀਕਲਟੀ ਹੈਗੀ ਆ ਤਾਂ ਤੁਸੀਂ ਮੈਨੂੰ ਦੱਸ ਸਕਦੇ ਜੇ, ਟੋਰਕ ਜਿਹੜੀ ਆ ਆਪਾਂ ਦੋਨਾਂ ਪੁਆਇੰਟਸ ਦੇ ਉੱਤੇ ਕੈਲਕੂਲੇਟ ਕਰ ਲਈ ਅਬਾਊਟ ਓ ਦੇ, ਐਕਸਿਸ ਆਫ ਰੋਟੇਸ਼ਨ ਦੇ ਅਬਾਊਟ ਆਪਾਂ ਦੋਨਾਂ ਪੁਆਇੰਟਸ ਦੇ ਉੱਤੇ ਟੋਰਕ ਕੈਲਕੂਲੇਟ ਕਰ ਲਈ ਹੋਈ ਆ ਠੀਕ ਹੈ। ਓਕੇ ਇੱਕ ਪੋਜ਼ਿਟਿਵ ਆ ਰਹੀ ਆ ਕਿਉਂਕਿ ਇੱਕ ਪਾਸੇ ਜਿਹੜੀ ਆ ਏ ਪੁਆਇੰਟ ਦੇ ਉੱਤੇ ਫੋਰਸ ਜਿਹੜੀ ਪੋਜ਼ਿਟਿਵ ਕੰਸਿਡਰ ਕੀਤੀ ਸੀ, ਉਧਰਲੇ ਪਾਸੇ ਟੋਰਕ ਪੋਜ਼ਿਟਿਵ ਆ ਰਹੀ ਆ, ਦੂਜੇ ਪਾਸੇ ਆਪਣੇ ਕੋਲ ਟੋਰਕ ਜਿਹੜੀ ਆ ਨੈਗੇਟਿਵ ਆ ਰਹੀ ਆ ਕਿਉਂਕਿ ਉਧਰਲੇ ਪਾਸੇ ਫੋਰਸ ਜਿਹੜੀ ਕੀ ਸੀ ਨੈਗੇਟਿਵ ਸੀ ਠੀਕ ਹੈ। ਓਕੇ ਕਲੀਅਰ ਹੋ ਗਿਆ। ਨੈਕਸਟ ਅੱਗੇ ਦੇਖੋ ਆਪਣੇ ਕੋਲ ਇਹ ਜਿਹੜਾ ਕੀ ਆ ਮੂਵਮੈਂਟ ਆਫ ਫੋਰਸ ਜਿਹੜੀ ਆ ਅਬਾਊਟ ਓ ਪੁਆਇੰਟ ਦੇ ਫਿਰ ਕਿੰਨੀ ਹੋਊਗੀ। ਹੁਣ ਇਸ ਓ ਪੁਆਇੰਟ ਦੇ ਅਬਾਊਟ ਆਪਾਂ ਮੂਵਮੈਂਟ ਆਫ ਫੋਰਸ ਜਿਹੜੀ ਆ ਇੱਕ ਇਹਦੇ ਕਰਕੇ ਵੀ ਕੈਲਕੂਲੇਟ ਕਰ ਲਈ, ਇੱਕ ਬੀ ਪੁਆਇੰਟ ਦੇ ਕਰਕੇ ਵੀ ਕਰ ਲਈ ਠੀਕ ਹੈ। ਸੋ ਦੋ ਫੋਰਸਿਸ ਦੇ ਕਰਕੇ ਜਿਹੜੀ ਮੂਵਮੈਂਟ ਆਫ ਫੋਰਸ ਇਸ ਪੁਆਇੰਟ ਦੇ ਅਬਾਊਟ ਆਪਾਂ ਕੈਲਕੂਲੇਟ ਕਰਦੇ ਹਾਂ ਉਹਨੂੰ ਕੀ ਕਹਿੰਦੇ ਆ, ਮੂਵਮੈਂਟ ਆਫ ਕਪਲ, ਉਹਨੂੰ ਫਿਰ ਕੀ ਆਪਾਂ ਕਹਿੰਦੇ ਆ, ਮੂਵਮੈਂਟ ਆਫ ਕਪਲ। ਸੋ ਮੂਵਮੈਂਟ ਆਫ ਕਪਲ ਅਬਾਊਟ ਓ ਪੁਆਇੰਟ, ਅਬਾਊਟ ਕਿਹਦੇ, ਓ ਪੁਆਇੰਟ ਦੇ, ਉਹ ਕਿਸ ਤਰ੍ਹਾਂ ਆਪਾਂ ਦੱਸਾਂਗੇ, ਦੈਟ ਵਿਲ ਬੀ ਗਿਵਨ ਬਾਏ ਟੋ, ਟੋਟਲ ਜਿਹੜਾ ਕੀ ਆ ਆਪਣੇ ਕੋ ਟੋਟਲ ਟੋਰਕ ਜਿਹੜੀ ਆ ਟੋਟਲ ਜਿਹੜੀ ਮੂਵਮੈਂਟ ਆਫ ਕਪਲ ਹੋ ਗਈ ਠੀਕ ਹੈ। ਸੋ ਟੋ ਇਜ਼ ਇਕੁਅਲ ਟੂ ਵੈਕਟਰ ਸਮ ਆਫ ਦਾ ਟੋਰਕ ਟੋ ਵਨ ਪਲੱਸ ਟੋਰਕ ਟੋ ਟੂ ਆਜੂਗਾ ਠੀਕ ਹੈ। ਇਹੋ ਮੈਂ ਕਿਹਾ ਸੀ ਨਾ ਵੀ ਇਸ ਪੁਆਇੰਟ ਦੇ ਅਬਾਊਟ ਜਿਹੜੀ ਮੂਵਮੈਂਟ ਆਫ ਕਪਲ ਕਿੰਨੀ ਹੋਊਗੀ, ਜਿੰਨੀ ਟੋਰਕ ਜਿਹੜੀ ਕੀ ਆ ਇੱਕ ਫੋਰਸ ਕਰਕੇ ਪਲੱਸ ਦੂਜੀ ਜਿਹੜੀ ਆ ਟੋਰਕ ਦੂਜੇ ਪੁਆਇੰਟ ਦੇ ਕਰਕੇ ਜਿਹੜੀ ਆ ਕੈਲਕੂਲੇਟ, ਉਹਨਾਂ ਦੋਨਾਂ ਦਾ ਵੈਕਟਰ ਸਮ ਕਰ ਦਾਂਗੇ। ਸੋ ਉਹ ਦੈਟ ਵਿਲ ਰੀਪ੍ਰਜੈਂਟ ਦਾ ਟੋਰਕ ਔਰ ਦਾ ਮੂਵਮੈਂਟ ਆਫ ਕਪਲ, ਦੋਨਾਂ ਫੋਰਸਿਸ ਕਰਕੇ ਟੋਰਕ ਜਿਹੜੀ ਕੈਲਕੂਲੇਟ ਹੋਈ ਉਹਨਾਂ ਦੋਨਾਂ ਦਾ ਜਿਹੜਾ ਵੈਕਟਰ ਸਮ ਜਿਹੜਾ ਦੈਟ ਵਿਲ ਰੀਪ੍ਰਜੈਂਟ ਦਾ ਮੂਵਮੈਂਟ ਆਫ ਕਪਲ ਠੀਕ ਹੈ। ਸੋ ਇਹ ਆਪਣੇ ਕੋਲ ਟੋ ਵਨ ਦੀ ਵੈਲਿਊ ਹੁਣ ਤੁਸੀਂ ਸਬਸਟੀਚਿਊਟ ਕਰ ਦਿਓ ਕਿੰਨੀ ਆ, ਆਰ ਵਨ ਕਰੋਸ ਐਫ ਵੈਕਟਰ ਪਲੱਸ ਟੋ ਟੂ ਦੀ ਵੈਲਿਊ ਕਿੰਨੀ ਆ, ਮਾਈਨਸ ਆਰ ਟੂ ਕਰੋਸ ਐਫ ਵੈਕਟਰ। ਓਕੇ ਹੁਣ ਦੇਖੋ ਇਹ ਆਪਣੇ ਕੋਲ ਕਿੰਨੀ ਆਜੂਗੀ, ਦੈਟ ਵਿਲ ਬੀ ਇਕੁਅਲ ਟੂ, ਬਾਹਰ ਜਿਹੜਾ ਪਲੱਸ ਦਾ ਨਿਸ਼ਾਨ ਆ ਅੰਦਰ ਜਿਹੜਾ ਕੀ ਆ ਮਾਈਨਸ ਦਾ ਨਿਸ਼ਾਨ ਆ ਠੀਕ ਹੈ।
ਇਹ ਆਪਣੇ ਕੋ ਆਜੂਗਾ ਆਰ ਵਨ ਵੈਕਟਰ ਮਾਈਨਸ ਆਰ ਟੂ ਵੈਕਟਰ ਜਿਹੜਾ ਆਪਾਂ ਐਫ ਜਿਹੜਾ ਉਹ ਕੀ ਕਰ ਲਿਆ ਕੋਮਨ ਕੱਢ ਲਿਆ ਕ੍ਰੋਸ ਐਫ ਵੈਕਟਰ ਆਰ ਵਨ ਵੈਕਟਰ ਮਾਈਨਸ ਆਰ ਟੂ ਵੈਕਟਰ ਐਫ ਦੋਵਾਂ ਦੇ ਵਿੱਚ ਜਿਹੜਾ ਕੋਮਨ ਹੈਗਾ ਆ ਕ੍ਰੋਸ ਕਰਕੇ ਐਫ ਵੈਕਟਰ ਆਪਾਂ ਜਿਹੜਾ ਬਾਹਰ ਰੱਖ ਲਿਆ ਹੁਣ ਆਰ ਵਨ ਮਾਈਨਸ ਆਰ ਟੂ ਜਿਹੜਾ ਇਹ ਕੀ ਰੀਪ੍ਰਜੈਂਟ ਕਰਦਾ ਆਹ ਜਿਹੜੀ ਆਰ ਵਨ ਵੈਕਟਰ ਮਾਈਨਸ ਆਰ ਟੂ ਵੈਕਟਰ ਆ ਇਹ ਕੀ ਰੀਪ੍ਰਜੈਂਟ ਕਰ ਰਿਹਾ ਆ ਇਹਨੂੰ ਜਾਣਨ ਦੇ ਲਈ ਆਪਾਂ ਫੇਰ ਹੁਣ ਫਿਗਰ ਵੱਲ ਵੇਖਾਂਗੇ ਕਿ ਇੱਥੇ ਆਰ ਵਨ ਵੈਕਟਰ ਉਹ ਏ ਵੈਕਟਰ ਸੀ ਆਰ ਟੂ ਵੈਕਟਰ ਸੀ ਉਹ ਬੀ ਵੈਕਟਰ ਠੀਕ ਹੈ ਸੋ ਇਹਨਾਂ ਦਾ ਰਿਜ਼ਲਟੈਂਟ ਜਿਹੜਾ ਕੀ ਆ ਆਪਣੇ ਕੋਲ ਬੀ ਏ ਜਿਹੜਾ ਆਊਗਾ ਸੋ ਦੋਨਾਂ ਦਾ ਰਿਜ਼ਲਟੈਂਟ ਜਿਹੜਾ ਕਿੰਨਾ ਆਊਗਾ ਬੀ ਜਿਹੜਾ ਬੀ ਏ ਇਹ ਟ੍ਰਾਈਐਂਗਲ ਬਣ ਗਈ ਇੱਕ ਹਿਸਾਬ ਦੀ ਸੋ ਟ੍ਰਾਈਐਂਗਲ ਦੇ ਟ੍ਰਾਈਐਂਗਲ ਲਾ ਆਫ ਵੈਕਟਰ ਐਡੀਸ਼ਨ ਦੇ ਹਿਸਾਬ ਦੇ ਨਾਲ ਕੀ ਹੁੰਦਾ ਆ ਆਪਣੇ ਕੋਲ ਵੀ ਦੋ ਵੈਕਟਰ ਜਿਹੜੇ ਆ ਸੇਮ ਆਰਡਰ ਦੇ ਵਿੱਚ ਹੋਣ ਜੇ ਆਪਣੇ ਕੋਲ ਹੁਣ ਦੇਖੋ ਓ ਬੀ ਵੈਕਟਰ ਇਸ ਫਿਗਰ ਦੇ ਵਿੱਚ ਤੁਸੀਂ ਦੇਖ ਰਹੇ ਜੇ ਓ ਬੀ ਵੈਕਟਰ ਤੇ ਪਲੱਸ ਆਪਣੇ ਕੋਲ ਬੀ ਏ ਵੈਕਟਰ ਦੋਨੋਂ ਸੇਮ ਆਰਡਰ ਦੇ ਵਿੱਚ ਆ ਦੈਟ ਇਜ਼ ਇਕੁਅਲ ਟੂ ਅਪੋਜਿਟ ਆਰਡਰ ਵਿੱਚ ਕਿਹੜਾ ਆ ਓ ਏ ਵੈਕਟਰ ਓ ਬੀ ਵੈਕਟਰ ਪਲੱਸ ਬੀ ਏ ਵੈਕਟਰ ਇਜ਼ ਇਕੁਅਲ ਟੂ ਓ ਏ ਵੈਕਟਰ ਦੇ ਆ ਗਿਆ ਬਰਾਬਰ ਤੇ ਇੱਥੋਂ ਬੀ ਏ ਵੈਕਟਰ ਜਿਹੜਾ ਕਿਹਦੇ ਇਕੁਅਲ ਆਜੂਗਾ ਓ ਏ ਵੈਕਟਰ ਮਾਈਨਸ ਓ ਬੀ ਵੈਕਟਰ ਇਹ ਕਿਹਦੇ ਬਰਾਬਰ ਆਜੂਗਾ ਓ ਏ ਵੈਕਟਰ ਮਾਈਨਸ ਓ ਬੀ ਵੈਕਟਰ ਤੇ ਓ ਏ ਵੈਕਟਰ ਕਿੰਨਾ ਆ ਆਰ ਵਨ ਓ ਬੀ ਕਿੰਨਾ ਆ ਆਰ ਟੂ ਇਹਦਾ ਮਤਲਬ ਆਰ ਵਨ ਮਾਈਨਸ ਆਰ ਟੂ ਜਿਹੜਾ ਰੀਪ੍ਰਜੈਂਟ ਕੌਣ ਕਰਨ ਡਿਆ ਬੀ ਏ ਵੈਕਟਰ ਨੂੰ ਰੀਪ੍ਰਜੈਂਟ ਕਰਨ ਡਿਆ ਠੀਕ ਹੈ ਇਹਦਾ ਮਤਲਬ ਇਹ ਆਰ ਵਨ ਮਾਈਨਸ ਆਰ ਟੂ ਵੈਕਟਰ ਡੈਟ ਇਜ਼ ਰੀਪ੍ਰਜੈਂਟਿਡ ਬਾਏ ਬੀ ਏ ਤੇ ਬੀ ਏ ਕੀ ਸੀ ਆਪਣੇ ਕੋਲ ਆਰ ਵੈਕਟਰ ਦੇ ਨਾਲ ਉਹਨੂੰ ਆਪਾਂ ਡਿਨੋਟ ਕਰ ਦਿੰਦੇ ਹਾਂ ਸੋ ਇਹ ਆਪਣੇ ਕੋਲ ਆਰ ਵਨ ਮਾਈਨਸ ਆਰ ਟੂ ਵੈਕਟਰ ਦੀ ਜਗ੍ਹਾ ਆ ਗਿਆ ਆਰ ਵੈਕਟਰ ਕ੍ਰੋਸ ਐਫ ਦੈਟ ਇਜ਼ ਈਕੁਅਲ ਟੂ ਦਾ ਟੋਟਲ ਟੋਰਕ ਔਰ ਆਪਾਂ ਕਹਿ ਸਕਦੇ ਹਾਂ ਮੂਵਮੈਂਟ ਆਫ ਕਪਲ ਜਿਹੜੀ ਆਪਣੇ ਕੋਲ ਟੋਰਕ ਕਿੰਨੀ ਆ ਗਈ ਆਰ ਕ੍ਰੋਸ ਐਫ ਦੇ ਬਰਾਬਰ ਆ ਜੂਗੀ ਠੀਕ ਹੈ ਸੋ ਆਰ ਕ੍ਰੋਸ ਐਫ ਜਦੋਂ ਆਪਾਂ ਖੋਲਦੇ ਹਾਂ ਇਹਨੂੰ ਕ੍ਰੋਸ ਪ੍ਰੋਡਕਟ ਨੂੰ ਤੇ ਇਹ ਕਿੰਨਾ ਹੁੰਦਾ ਹੈ ਜੇ ਆਰ ਤੇ ਐਫ ਦੇ ਵਿੱਚ ਸਪੋਜ਼ ਕਰ ਲਓ ਪਾਈ ਐਂਗਲ ਹੋਵੇ ਤੇ ਫੇਰ ਆਪਾਂ ਇਹਨੂੰ ਕਿਸ ਤਰ੍ਹਾਂ ਟੋਰਕ ਦੇ ਐਕਸਪ੍ਰੈਸ਼ਨ ਨੂੰ ਖੋਲਾਂਗੇ ਮੈਗਨੀਟਿਊਡ ਵਿੱਚ ਕਿੰਨਾ ਆਊਗਾ ਟੋਰਕ ਟੋ ਇਜ਼ ਇਕੁਅਲ ਟੂ ਆਰ ਐਫ ਸਾਈਨ ਫਾਈ ਸੋ ਟੋਰਕ ਜਿਹੜਾ ਉਹ ਕਿੰਨਾ ਆਜੂਗਾ ਆਰ ਐਫ ਸਾਈਨ ਫਾਈ ਦੇ ਇਕੁਅਲ ਜਿਹੜਾ ਉਹ ਆਜੂਗਾ ਠੀਕ ਹੈ ਸਮਝ ਲੱਗ ਗਈ ਗੱਲ ਕਲੀਅਰ ਹੋ ਗਈ ਹੁਣ ਦੇਖੋ ਇਹ ਆਰ ਸਾਈਨ ਫਾਈ ਕੀ ਰੀਪ੍ਰਜੈਂਟ ਕਰਦਾ ਇੱਥੇ ਫੇਰ ਆਰ ਸਾਈਨ ਫਾਈ ਕੀ ਰੀਪ੍ਰਜੈਂਟ ਕਰਨ ਡਿਆ ਆ ਇਸ ਫਿਗਰ ਦੇ ਵਿੱਚ ਹੁਣ ਤੁਸੀਂ ਕੀ ਕਰੋਗੇ ਇਹ ਲਾਈਨ ਆਫ ਐਕਸ਼ਨ ਨੂੰ ਆਪਾਂ ਪਿੱਛੇ ਜਿਹੜਾ ਕੀ ਆ ਰਿਵਰਸ ਕਰ ਦਾਂਗੇ ਠੀਕ ਹੈ ਸੋ ਇੱਥੋਂ ਜਿਹੜਾ ਆਪਾਂ ਪਰਪੈਂਡੀਕੁਲਰ ਇਸ ਲਾਈਨ ਆਫ ਐਕਸ਼ਨ ਦੇ ਉੱਤੇ ਜਦੋਂ ਡਰੋਪ ਕਰਾਂਗੇ ਠੀਕ ਹੈ ਵੀ ਆਰ ਤੇ ਐਫ ਦੇ ਵਿੱਚ ਐਂਗਲ ਫਾਈ ਬਣਦਾ ਪਿਆ ਆ ਤੇ ਆਹ ਵੀ ਐਂਗਲ ਕਿੰਨਾ ਬਣੂਗਾ ਇੱਥੇ ਫਾਈ ਹੀ ਬਣੂਗਾ ਸੋ ਫਾਈ ਦੇ ਬਿਲਕੁਲ ਜਿਹੜਾ ਕੀ ਆ ਸਾਹਮਣੇ ਵਾਲੀ ਸਾਈਡ ਪਰਪੈਂਡੀਕੁਲਰ ਹੋ ਜਾਂਦੀ ਆਹ ਪਰਪੈਂਡੀਕੁਲਰ ਸਾਈਡ ਆ ਆਹ ਜਿਹੜੀ ਸਾਈਡ ਕੀ ਆ ਪਰਪੈਂਡੀਕੁਲਰ ਸਾਈਡ ਆ ਗਈ ਠੀਕ ਹੈ ਬੀ ਐਨ ਇਹਨੂੰ ਮੈਂ ਰੱਖ ਲੈਂਦਾ ਹੁਣ ਦੇਖੋ ਇਸ ਆਪਣੇ ਕੋਲ ਬੀ ਐਨ ਜਿਹੜੀ ਆਪਣੇ ਕੋਲ ਪਰਪੈਂਡੀਕੁਲਰ ਡਿਸਟੈਂਸ ਹੈ ਇਹਦੇ ਉੱਤੇ ਆਹ ਵੀ ਫੋਰਸ ਪਰਪੈਂਡੀਕੁਲਰਲੀ ਐਕਟ ਹੋ ਰਹੀ ਆ ਤੇ ਦੂਜੀ ਫੋਰਸ ਐਫ ਫੋਰਸ ਵੀ ਪਰਪੈਂਡੀਕੁਲਰਲੀ ਐਕਟ ਹੋ ਰਹੀ ਆ ਠੀਕ ਹੈ ਸੋ ਇਸ ਲਾਈਨ ਬੀ ਐਨ ਦੇ ਉੱਤੇ ਦੋਨੋਂ ਫੋਰਸਿਸ ਕੀ ਹੋ ਰਹੀਆਂ ਪਰਪੈਂਡੀਕੁਲਰਲੀ ਐਕਟ ਹੋ ਰਹੀਆਂ ਆ ਐਂਗਲ ਕਿੰਨਾ ਬਣ ਰਿਹਾ ਬੀ ਏ ਐਨ ਇਜ਼ ਇਕੁਅਲ ਟੂ ਫਾਈ ਦੇ ਬਰਾਬਰ ਠੀਕ ਹੈ ਸੋ ਆਪਾਂ ਆਰ ਸਾਈਨ ਫਾਈ ਦੱਸਣਾ ਹੈ ਕਿਹਦੇ ਬਰਾਬਰ ਹੁੰਦਾ ਸੋ ਸਾਈਨ ਫਾਈ ਆਪਾਂ ਨੂੰ ਪਤਾ ਲੱਗ ਗਿਆ ਇੱਥੋਂ ਸਾਈਨ ਫਾਈ ਇਜ਼ ਇਕੁਅਲ ਟੂ ਪਰਪੈਂਡੀਕੁਲਰ ਓਵਰ ਜਿਹੜਾ ਕੀ ਆ ਹਾਈਪੋਟੀਨਿਊਜ਼ ਦੇ ਬਰਾਬਰ ਹੁੰਦਾ ਆ ਪਰਪੈਂਡੀਕੁਲਰ ਕਿੰਨਾ ਆ ਬੀ ਐਨ ਸੋ ਬੀ ਐਨ ਜਿਹੜਾ ਆਪਣੇ ਕੋਲ ਪਰਪੈਂਡੀਕੁਲਰ ਓਵਰ ਹਾਈਪੋਟੀਨਿਊਜ਼ ਕਿੰਨਾ ਆ ਬੀ ਏ ਦੈਟ ਇਜ਼ ਇਕੁਅਲ ਟੂ ਸਾਈਨ ਫਾਈ ਦੇ ਬਰਾਬਰ ਆ ਗਿਆ ਇਹਦਾ ਮਤਲਬ ਬੀ ਐਨ ਦੀ ਵੈਲਿਊ ਇੱਥੋਂ ਕਿੰਨੀ ਆ ਗਈ ਬੀ ਏ ਸਾਈਨ ਫਾਈ ਦੇ ਬਰਾਬਰ ਜਿਹੜੀ ਕੀ ਆ ਗਈ ਤੇ ਬੀ ਏ ਦੀ ਵੈਲਿਊ ਕਿੰਨੀ ਹੈਗੀ ਆ ਆਰ ਆਰ ਸਾਈਨ ਫਾਈ ਕਿਹਦੇ ਬਰਾਬਰ ਆ ਗਿਆ ਬੀ ਐਨ ਦੇ ਬਰਾਬਰ ਆ ਗਿਆ ਤੇ ਬੀ ਐਨ ਜਿਹੜਾ ਕੀ ਆ ਦੈਟ ਇਜ਼ ਰੀਪ੍ਰਜੈਂਟਿੰਗ ਦਾ ਆਰ ਸਾਈਨ ਫਾਈ ਠੀਕ ਹੈ ਓਕੇ ਆਹ ਜਿਹੜਾ ਬੀ ਐਨ ਇਹਨੂੰ ਆਪਾਂ ਉਹਦੇ ਟੋਰਕ ਦੇ ਐਕਸਪ੍ਰੈਸ਼ਨ ਵਿੱਚ ਕੀ ਕਹਿੰਦੇ ਹਾਂ ਵੀ ਪਰਪੈਂਡੀਕੁਲਰ ਡਿਸਟੈਂਸ ਆ ਇਹ ਠੀਕ ਹੈ ਉਸ ਪਰਪੈਂਡੀਕੁਲਰ ਡਿਸਟੈਂਸ ਨੂੰ ਆਪਾਂ ਕੀ ਕਿਹਾ ਸੀ
हाँ जी कौन दसूगा परपेंडिकुलर डिस्टेंस नू आपां की क्या ही टॉर्क दे एक्सप्रेशन दे विच। हाँ जी कोई पता, हाँ जी दसो कौन दसूगा परपेंडिकुलर डिस्टेंस ही जेड़ा इत्थे मैं तुहानू दिखा रहा बी एन परपेंडिकुलर डिस्टेंस उन्नू आपां की क्या सी। हाँ जी हाँ जी जल्दी जल्दी जवाब दियो, बिल्कुल बिल्कुल जल्दी जल्दी, शाबाश। हाँ जी गुरनूर, अंश शर्मा, डी डी दे नाल डिनोट कीता सी, बिल्कुल सही। पर डी नू क्या की सी, केड़ी टर्म क्या ही, फिजिकल क्वांटिटी एक नाम दे दिता ही उन्नू, एक्चुअल डिस्टेंस नहीं, ये ते परपेंडिकुलर डिस्टेंस है, मूवमेंट आर्म, बिल्कुल सही। आस्था ने दसिया गुरप्रीत सिंह ने डिस्टेंस फ्रॉम द परपेंडिकुलर डिस्टेंस फ्रॉम द एक्सिस ऑफ रोटेशन, ठीक बिल्कुल, मूवमेंट ऑफ आर्म इनू आपां जिहड़ा कहने आ मूवमेंट आर्म, ठीक है। सिंपली जिहड़ा इनू आपां डी नू की कह देने आ मूवमेंट आर्म जिहड़ा कह देने आ, वो मूवमेंट आर्म जिहड़ी क्रिएट हुई ही दैट इज ड्यू टू ए सिंगल फोर्स, वो कादे करके हुई ही, सिंगल फोर्स दे करके हुई ही। हुण इत्थे दो फोर्सिस जिहड़ियां की एक्ट हो रही हैं, कपल कपल एक्ट हो रहा है, सो इस करके आपां इस जिहड़ा आर साइन फाई जिहड़ा बी एन जिहड़ा डिस्टेंस बनया आ इहनू आपां कहना आर्म ऑफ द कपल, इहनू आपां जिहड़ा की कहना आ आर्म ऑफ द कपल, आर साइन फाई इंटू एफ जिहड़ा की आ, ए आर साइन फाई की हो गया अपने को आर्म ऑफ द कपल, आर्म ऑफ द कपल इंटू द फोर्स, ठीक है, कोई भी फोर्स, सो दैट इज इक्वल टू द टॉर्क, सो टॉर्क की दे बराबर आ गई, दैट इज इक्वल टू आइदर फोर्स इंटू आर्म ऑफ द कपल, ठीक है। टॉर्क नू आपां इस तरह भी डिफाइन कर सकते हैं, टॉर्क जिहड़ी आ मूवमेंट ऑफ द कपल मे बी डिफाइंड एज द प्रोडक्ट ऑफ आइदर फोर्स एंड द आर्म ऑफ द कपल, ओके। एस आई सिस्टम दे विच अपने को मूवमेंट ऑफ कपल जां इहदे जिहड़े की आउणगे यूनिट्स की होणगे एस आई सिस्टम दे विच, आर्म ऑफ द कपल, ठीक है, ये अपने को की हैगा आ आर एफ साइन फाई, साइन फाई दे कोई यूनिट नहीं होंदे, ठीक है, आ अपने को आर जिहड़ा की है डिस्टेंस दे यूनिट आ गए मीटर, इंटू नाल जिहड़ा फोर्स आ गई इहदा न्यूटन, सो न्यूटन मीटर इहदे जिहड़े अपने को टॉर्क दे ओहो ही रहने आ, मूवमेंट ऑफ कपल दे भी ओहो रहने आ, टॉर्क दे भी ओहो ही रहने आ, ठीक है। सो जे जदों दो फोर्सिस आ जांदियां उदों फोर उदों जिहड़ी अपने को टॉर्क एक्ट हुंदी आ उहनूं आपां मूवमेंट ऑफ कपल जिहड़ा कह दईदा, ते जे सिंगल फोर्स दे द्वारा टॉर्क जिहड़ी प्रोड्यूस होवे ते उहनूं आपां जिहड़ा की आ मूवमेंट ऑफ फोर्स जिहड़ी कह दईदी आ, है दोवें जिहड़ियां टॉर्क आ उहनां दे यूनिट जिहड़े आ सेम ही रहने आ, न्यूटन मीटर ही रहने आ, ठीक है बेटा। हाँ जी गल क्लीयर हो गई, बिल्कुल सही अभी शर्मा, संजय सोनी, बिल्कुल सही, न्यूटन मीटर जिहड़े इहदे यूनिट हैगे बेटा, बिल्कुल ठीक, ओके ठीक है। हाँ जी कोई इथों तक तुहानू जिहड़ी ना समझ लगी होवे ओह तुसी मैनू पुछ सकदे जी, ठीक है। सो ये मूवमेंट ऑफ कपल जिहड़ी की है दैट इज वैक्टर सम ऑफ द टॉर्क, ठीक है, वैक्टर सम ऑफ द टॉर्क जिहड़ी आ दैट इज इक्वल टू द मूवमेंट ऑफ कपल आ, चलो ठीक है, ओके। सारिआं दे कमेंट आ गए, विष्णु, हरमन, आस्था, दीपक, गुरप्रीत, पंचम, पंचम रिपीट करियो, रिपीट किनू करां बेटा, साहिल शर्मा कह रहा नो सर नो डाउट, क्लीयर है जी, ओके। और रिपीट कर दिना भी टॉर्क जिहड़ा की आ दैट इज इक्वल टू द, टॉर्क नू फिर आपां डिफाइन किस तरह कर सकते हैं भी दैट इज इक्वल टू आइदर फोर्स, कोई भी फोर्स आपां लै सकते हैं जिहड़ी उधर जा रही है जां इधर आ रही है, दोनों फोर्स विचों जिहड़ा मर्जी जिहड़ी फोर्स कंसिडर कर सकते हैं, सो मैगनीट्यूड ऑफ आइदर फोर्स जिहड़ा की आ उह कंसिडर कर लो, सो टॉर्क मे बी डिफाइंड एज द प्रोडक्ट ऑफ द मैगनीट्यूड ऑफ आइदर फोर्स एंड द आर्म ऑफ द कपल, इस तरह भी आपां जिहड़ा की आ मूवमेंट ऑफ कपल नू डिफाइन कर सकते हैं, ठीक है, चलो ठीक है। अगे देखो अपने को इहदियां मूवमेंट ऑफ कपल दियां एग्जाम्पल्स किहड़ियां होणगियां, हाँ जी एग्जाम्पल्स कोई दसूगा भी मूवमेंट ऑफ कपल दियां, इह कित्थे टॉर्क जिहड़ी की आ एक्ट हुंदी आ, आपां अपनी रोजाना जिंदगी दे विच जिहड़ा की आ उह तकरीबन टॉर्क जिहड़ी आ उह एक्ट करदे रहिंदे आ,
हाँ जी 21 सितंबर तो स्कूल खुल जाने हैं। नहीं पुत्र, नहीं खुलने। कैप्टन साहब ने कहता भी जिन्ना चिर तक हालात ठीक नहीं होंगे उन्ना चिर तक कोई स्कूल नहीं खोलिया जाऊगा। ठीक है, सो ये जो खुलणगे उदो तुहानू जिहड़ा सूचित करता जाऊगा। ठीक है, ये जिहड़ा कि अजे ना ही पुछो तो चंगा आ। ठीक है, सो अगे अपने को मैं तुहानू पुछ रहा सी कि एग्जाम्पल्स दसो इस मूवमेंट ऑफ कपल दियां। रोजाना जीवन दे विच आपां जिहड़ा ये तकरीबन मूवमेंट ऑफ कपल दे नाल लिंक्ड हुंदे रहिंदे आ, इहदियां प्रैक्टिकल एप्लीकेशंस जिहड़ियां करदे रहिंदे आ मूवमेंट ऑफ कपल दियां कीहड़ियां होणगियां। ਤੁਸੀਂ ਕੱਲ ਵੀ ਮੈਂ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਤੁਸੀਂ ਟੂਟੀ ਖੋਲਦੇ ਜੇ, ਟੂਟੀ ਖੋਲ ਕੇ ਆਪਾਂ ਕੀ ਆ ਦੋ ਉਂਗਲਾਂ ਦੇ ਨਾਲ ਟੂਟੀ ਜਿਹੜੀ ਆ ਖੋਲਦੇ ਆ, ਇੱਕ ਇਸ ਪਾਸੇ ਜਿਹੜੀ ਉਂਗਲ ਰੱਖਦੇ ਆ, ਦੂਜੀ ਉਹ ਟੂਟੀ ਦੇ ਦੂਜੇ ਪਾਸੇ ਰੱਖ ਕੇ ਇਸ ਤਰ੍ਹਾਂ ਟੂਟੀ ਨੂੰ ਉੱਪਰਲੇ ਪਾਸੇ ਉਹ ਘੁਮਾ ਦਿੱਤਾ ਆ। ਸੋ ਦੋਨਾਂ ਉਂਗਲਾਂ ਦੇ ਨਾਲ ਜਿਹੜਾ ਆਪਾਂ ਇੱਕ ਇਕੁਅਲ ਐਂਡ ਅਪੋਜਿਟ ਫੋਰਸ ਲਗਾ ਕੇ ਬਟ ਡਿਫਰੈਂਟ ਲਾਈਨ ਆਫ ਐਕਸ਼ਨ ਦੇ ਅਲੋਂਗ ਜਿਹੜੀ ਆ ਫੋਰਸ ਲੱਗ ਰਹੀ ਹੁੰਦੀ ਆ, ਸੋ ਟੋਰਕ ਜਿਹੜੀ ਐਕਟ ਹੋਣ ਦੇ ਕਰਕੇ ਟੂਟੀ ਜਿਹੜੀ ਆ ਉਹ ਖੁੱਲ ਜਾਂਦੀ ਆ। ਠੀਕ ਹੈ, ਇਸੇ ਤਰ੍ਹਾਂ ਤੁਸੀਂ ਜਦੋਂ ਬੋਤਲ ਦੇ ਢੱਕਣ ਆਪਣੇ ਖੋਲਦੇ ਜੇ ਉਹ ਵੀ ਘੁਮਾ ਕੇ ਖੋਲੀ ਦੇ ਆ, ਉਹ ਵੀ ਸਾਰੇ ਜਿਹੜਾ ਕੀ ਆ ਉਹਨਾਂ ਦੇ ਉੱਤੇ ਵੀ ਮੂਵਮੈਂਟ ਆਫ ਕਪਲ ਜਿਹੜੀ ਆ ਉਹ ਐਕਟ ਹੁੰਦੀ ਹੁੰਦੀ ਆ। ਠੀਕ ਹੈ, ਸਮਝ ਲੱਗ ਗਈ ਆ। ਸੋ ਇਹ ਆਪਣੇ ਰੋਜ਼ਾਨਾ ਜੀਵਨ ਦੇ ਵਿੱਚ ਜਿਹੜੀਆਂ ਇਹ ਐਗਜ਼ੈਂਪਲਸ ਹੈਗੀਆਂ ਆ। ਠੀਕ ਹੈ, ਪੰਪ ਓਪਨਿੰਗ ਐਂਡ ਕਲੋਜ਼ਿੰਗ, ਬਿਲਕੁਲ ਠੀਕ ਵਿਸ਼ਨੂੰ ਨੇ, ਬਿਲਕੁਲ ਠੀਕ ਕਿਹਾ, ਪੰਪ ਓਪਨਿੰਗ ਐਂਡ ਕਲੋਜ਼ਿੰਗ। ਠੀਕ ਹੈ, ਟੈਪ ਕਹਿ ਲਓ, ਟੈਪ ਓਪਨਿੰਗ ਐਂਡ ਕਲੋਜ਼ਿੰਗ। ਠੀਕ ਹੈ, ਟੈਪ ਜਿਹੜੀ ਟੂਟੀ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟੂਟੀ ਓਪਨ ਕਰਨ ਲੱਗਿਆਂ ਜਾਂ ਕਲੋਜ਼ ਕਰਨ ਲੱਗਿਆਂ ਆਪਾਂ ਜਿਹੜਾ ਉਹ ਅਪਲਾਈ ਕਰੀਦੀ ਆ। ਠੀਕ ਹੈ, ਲਿਡ ਆਫ ਕੰਟੇਨਰ, ਉਹ ਮੈਂ ਕਹਿਤਾ ਬੋਤਲ ਦਾ ਢੱਕਣ ਜਿਹੜਾ ਕੀ ਆ ਉਹਨੂੰ ਖੋਲਣ ਲੱਗਿਆਂ ਜਾਂ ਬੰਦ ਕਰਨ ਲੱਗਿਆਂ ਵੀ ਆਪਾਂ ਜਿਹੜਾ ਉਹ ਮੂਵਮੈਂਟ ਆਫ ਕਪਲ ਦਾ ਜਿਹੜਾ ਉਪਯੋਗ ਕਰਦੇ ਹਾਂ। ਠੀਕ ਹੈ, ਓਕੇ, ਨਟ ਬੋਲਟ ਸਰ ਜੀ, ਨਟ ਬੋਲਟ ਬਿਲਕੁਲ ਠੀਕ, ਸਟੀਰਿੰਗ ਵੀਲ ਵੀ ਬਿਲਕੁਲ ਠੀਕ। ਹਾਂਜੀ, ਵੇਖਿਆ ਕਿੰਨੀ ਜਗ੍ਹਾ ਆਪਣੇ ਆਪ ਐਗਜ਼ੈਂਪਲਸ ਜਿਹੜੀਆਂ ਤੁਰੀਆਂ ਆਉਂਦੀਆਂ। ਓਕੇ ਚਲੋ ਠੀਕ ਆ, ਸਟੀਰਿੰਗ ਵੀਲ ਹੈਂਡਲ ਹੋ ਗਿਆ ਤੁਹਾਡੇ ਜਿਹੜਾ ਕੀ ਆ। ਠੀਕ ਹੈ, ਜੋ ਤੁਸੀਂ ਮੋੜ ਕੱਟਦੇ ਜੇ ਇੱਕ ਉਧਰ ਨੂੰ ਕਰਦੇ ਜੇ ਇੱਕ ਇਧਰ ਨੂੰ ਕਰਦੇ ਜੇ, ਸਾਈਕਲ ਦਾ ਵੀ ਹੈਂਡਲ ਜਿਹੜਾ ਉਹਦੇ ਉੱਤੇ ਵੀ ਤੇ ਜਿਹੜੀ ਕੀ ਆ ਹੋਣਡੀ ਹੁੰਦੀ ਨਾ, ਨਟਸ ਆਫ ਮਸ਼ੀਨ, ਬਿਲਕੁਲ ਸਹੀ, ਨਟ ਬੋਲਟ ਬਿਲਕੁਲ ਸਹੀ ਆ। ਹਾਂ ਠੀਕ ਠੀਕ ਓਕੇ, ਚਲੋ ਇਹ ਆਪਣੇ ਕੋਲ ਐਗਜ਼ੈਂਪਲਸ ਆ ਗਈਆਂ। ਨੈਕਸਟ ਹੁਣ ਆਪਾਂ ਅਗਲੇ ਟੌਪਿਕ ਦੇ ਉੱਤੇ ਚਲੀਏ। ਨੈਕਸਟ ਅੱਗੇ ਆਪਣੇ ਕੋਲ ਟੌਪਿਕ ਹੈਗਾ ਜੀ ਐਂਗੂਲਰ ਮੋਮੈਂਟਮ। ਨੈਕਸਟ ਆਪਣੇ ਕੋਲ ਹੈਡਿੰਗ ਪਾਓ ਐਂਗੂਲਰ ਮੋਮੈਂਟਮ। ਠੀਕ ਹੈ, ਫੋਰਸ ਦਾ ਜਿਹੜਾ ਕੀ ਆ ਟਰਨਿੰਗ ਇਫੈਕਟ ਦੈਟ ਵਿਲ ਪ੍ਰੋਡਿਊਸ ਦਾ ਟੋਰਕ, ਇਸੇ ਤਰ੍ਹਾਂ ਜਿਹੜਾ ਮੋਮੈਂਟਮ ਦਾ ਟਰਨਿੰਗ ਜਿਹੜਾ ਹੁੰਦਾ ਆ ਉਹਨੂੰ ਆਪਾਂ ਕੀ ਕਹਿ ਦਿੰਦੇ ਆ ਐਂਗੂਲਰ ਮੋਮੈਂਟਮ। ਠੀਕ ਹੈ, ਸੋ ਟਰਨਿੰਗ ਮੂਵਮੈਂਟ ਆਫ ਦਾ ਪਾਰਟੀਕਲ ਅਬਾਊਟ ਦਾ ਐਕਸਿਸ ਆਫ ਰੋਟੇਸ਼ਨ। ਟਰਨਿੰਗ ਕੀ ਆ ਇਹ, ਦੈਟ ਇਜ਼ ਦਾ ਟਰਨਿੰਗ ਮੂਵਮੈਂਟ ਆਫ ਦਾ ਮੂਵਮੈਂਟ, ਕਿਸ ਤਰ੍ਹਾਂ ਮੂਵ ਕਰਦਾ ਟਰਨ ਹੋ ਕੇ ਜਿਹੜਾ ਕੀ ਆ ਮੂਵ ਕਰਦਾ ਆ ਪਾਰਟੀਕਲ। ਟਰਨਿੰਗ ਮੂਵਮੈਂਟ ਆਫ ਦਾ ਪਾਰਟੀਕਲ ਅਬਾਊਟ ਦਾ ਐਕਸਿਸ ਆਫ ਰੋਟੇਸ਼ਨ, ਅਬਾਊਟ ਦਾ ਐਕਸਿਸ ਆਫ ਰੋਟੇਸ਼ਨ, ਇਸ ਐਕਸਿਸ ਆਫ ਰੋਟੇਸ਼ਨ ਦੇ ਅਬਾਊਟ ਆਪਣੇ ਕੋ ਪਾਰਟੀਕਲ ਦੀ ਜਿਹੜੀ ਟਰਨਿੰਗ ਮੂਵਮੈਂਟ ਹੁੰਦੀ ਆ ਉਹਨੂੰ ਆਪਾਂ ਕੀ ਕਹਿ ਦਿੰਦੇ ਆ ਐਂਗੂਲਰ ਮੂਮੈਂਟਮ ਜਿਹੜਾ ਕਹਿ ਦਿੰਦੇ ਆ। ਠੀਕ ਹੈ, ਸੋ ਇਹਨੂੰ ਕਿਸ ਤਰ੍ਹਾਂ ਆਪਾਂ ਮੈਜ਼ਰ ਕਰਦੇ ਆ, ਪਹਿਲਾਂ ਡਿਨੋਟ ਵੇਖ ਲਓ ਕਿਸ ਤਰ੍ਹਾਂ ਕਰਦੇ ਆ, ਐਲ ਦੇ ਨਾਲ ਡਿਨੋਟ ਕਰਦੇ ਆ। ਠੀਕ ਹੈ, ਐਂਗੂਲਰ ਮੋਮੈਂਟਮ ਨੂੰ ਕਾਹਦੇ ਨਾਲ ਡਿਨੋਟ ਕੀਤਾ ਜਾਂਦਾ ਆ, ਐਲ ਦੇ ਨਾਲ, ਕੈਪੀਟਲ ਐਲ ਦੇ ਨਾਲ ਇਹਨੂੰ ਆਪਾਂ ਡਿਨੋਟ ਕਰਦੇ ਹਾਂ। ਠੀਕ ਹੈ, ਐਂਡ ਇਟ ਇਜ਼ ਮੈਜ਼ਰਡ ਐਜ਼, ਐਂਗੂਲਰ ਮੋਮੈਂਟਮ ਨੂੰ ਆਪਾਂ ਕਿਸ ਤਰ੍ਹਾਂ ਮੈਜ਼ਰ ਕਰਦੇ ਆ, ਐਂਗੂਲਰ ਮੋਮੈਂਟਮ ਦੈਟ ਇਜ਼ ਮੈਜ਼ਰਡ ਐਜ਼ ਔਰ ਇਕੁਅਲ ਟੂ ਦਾ ਪ੍ਰੋਡਕਟ ਕਿਹਦਾ ਆ, ਦੈਟ ਇਜ਼ ਦਾ ਪ੍ਰੋਡਕਟ ਆਫ ਦਾ ਲੀਨੀਅਰ ਮੋਮੈਂਟਮ। ਲੀਨੀਅਰ ਮੋਮੈਂਟਮ ਦਾ ਆਪਾਂ ਸਾਰਿਆਂ ਨੂੰ ਪਤਾ ਆ ਮੋਮੈਂਟਮ ਕਿਹਦੇ ਬਰਾਬਰ ਹੁੰਦੀ ਆ, ਲੀਨੀਅਰ ਮੋਮੈਂਟਮ ਕਿਹਦੇ ਬਰਾਬਰ ਹੁੰਦੀ ਆ, ਕੌਣ ਦੱਸੂਗਾ? ਹਾਂਜੀ ਜਲਦੀ ਜਲਦੀ ਦੱਸੋ, ਵੈਰੀ ਗੁੱਡ, ਬਹੁਤ ਅੱਛਾ ਰਿਸਪੌਂਸ ਆ ਰਿਹਾ ਸਾਰੇ ਬੱਚਿਆਂ ਦਾ, ਬਹੁਤ ਵਧੀਆ ਜਿਹੜਾ ਉਹ ਆਨਸਰ ਦੇ ਰਹੇ ਆ, ਬਿਲਕੁਲ ਝਕਣਾ ਨਹੀਂ ਆ, ਕੋਈ ਗਲਤ ਵੀ ਹੋ ਗਿਆ ਆਨਸਰ ਕੋਈ ਗੱਲ ਨਹੀਂ, ਸਾਰੇ ਸਾਡੇ ਵਰਗੇ ਹੀ ਆ, ਇੱਕੋ ਜਿਹੇ ਹੀ ਆ ਸਾਰੇ ਬੈਠੇ ਇੱਥੇ। ਠੀਕ ਹੈ, ਹਾਂ ਬਿਲਕੁਲ ਬਿਲਕੁਲ ਠੀਕ, P is equal to MV, ਦੀਪ ਸ਼ਿਖਾ ਨੇ ਜਿਹੜਾ ਕੀ ਆ ਜਵਾਬ ਦਿੱਤਾ ਆ, P is equal to MV ਬਿਲਕੁਲ ਸਹੀ ਜਵਾਬ ਆ।
ਲੀਨੀਅਰ ਮੋਮੈਂਟਮ ਜਿਹੜਾ ਆਪਣੇ ਕੋ ਮਾਸ ਇਨਟੂ ਵੈਲੋਸਿਟੀ ਦੇ ਬਰਾਬਰ ਹੁੰਦਾ ਆ। ਆਸਥਾ ਨੇ, ਗੁਰਪ੍ਰੀਤ ਨੇ ਦੋਵਾਂ ਨੇ ਜਵਾਬ ਜਿਹੜਾ ਸਹੀ ਦਿੱਤਾ ਆ ਨਾਲ। ਸੋ ਇਹ ਲੀਨੀਅਰ ਮੋਮੈਂਟਮ ਇਜ਼ ਆਲਵੇਜ਼ ਇਕੁਅਲ ਟੂ ਦਾ ਪ੍ਰੋਡਕਟ ਆਫ ਦਾ ਮਾਸ ਐਂਡ ਦਾ ਵੈਲੋਸਿਟੀ। ਪੰਚਮ ਸ਼ਰਮਾ, ਮਨਿੰਦਰ ਸਿੰਘ ਬਿਲਕੁਲ ਸਹੀ ਜਵਾਬ, ਵਿਸ਼ਨੂੰ, ਅਭੀ ਸ਼ਰਮਾ, ਪ੍ਰੀਤ ਬਹਿਲ, ਗੁਰਨਾਮ, ਹਾਂਜੀ ਸਨਮਾਨ ਪ੍ਰੀਤ, ਦੀਪਕ ਸ਼ਰਮਾ, ਸਾਰਿਆਂ ਨੇ ਜਵਾਬ ਬਿਲਕੁਲ ਸਹੀ ਦਿੱਤਾ ਆ। ਠੀਕ ਹੈ, ਅੱਗੇ ਆਪਾਂ ਹੁਣ ਦੇਖੀਏ ਐਂਗੂਲਰ ਮੋਮੈਂਟਮ ਜਿਹੜਾ ਕਿਹਦੇ ਬਰਾਬਰ ਆ। ਦੈਟ ਇਜ਼ ਇਕੁਅਲ ਟੂ ਦਾ ਪ੍ਰੋਡਕਟ ਆਫ ਦਾ ਲੀਨੀਅਰ ਮੋਮੈਂਟਮ ਐਂਡ ਦਾ ਪਰਪੈਂਡੀਕੁਲਰ ਡਿਸਟੈਂਸ ਆਫ ਦਾ ਲਾਈਨ ਆਫ ਐਕਸ਼ਨ। ਠੀਕ ਹੈ, ਕੀ ਹੈਗਾ ਪਰਪੈਂਡੀਕੁਲਰ ਡਿਸਟੈਂਸ ਆਫ ਲਾਈਨ ਆਫ ਐਕਸ਼ਨ, ਡਿਸਟੈਂਸ ਆਫ ਇਟਸ ਲਾਈਨ ਆਫ ਐਕਸ਼ਨ ਫਰੋਮ ਦਾ ਐਕਸਿਸ ਆਫ ਰੋਟੇਸ਼ਨ, ਫਰੋਮ ਦਾ ਐਕਸਿਸ ਆਫ ਰੋਟੇਸ਼ਨ। ਠੀਕ ਹੈ, ਸੋ ਇਸ ਤਰ੍ਹਾਂ ਇਹਨੂੰ ਆਪਾਂ ਐਂਗੂਲਰ ਮੋਮੈਂਟਮ ਨੂੰ ਮੈਜ਼ਰ ਕਰਦੇ ਹਾਂ। ਸੋ ਐਂਗੂਲਰ ਮੋਮੈਂਟਮ ਇਜ਼ ਮੈਜ਼ਰਡ ਐਜ਼ ਦਾ ਪ੍ਰੋਡਕਟ ਆਫ ਦਾ ਲੀਨੀਅਰ ਮੋਮੈਂਟਮ ਐਂਡ ਦਾ ਪਰਪੈਂਡੀਕੁਲਰ ਡਿਸਟੈਂਸ ਆਫ ਲਾਈਨ ਆਫ ਐਕਸ਼ਨ ਫਰੋਮ ਦਾ ਐਕਸਿਸ ਆਫ ਰੋਟੇਸ਼ਨ। ਠੀਕ ਹੈ, ਸਿਰਫ ਦੇਖੋ ਤੁਸੀਂ ਟੋਰਕ, ਜਿੱਥੇ ਇੱਥੇ ਟੋਰਕ ਸੀ ਪਹਿਲਾਂ, ਟੋ ਐਂਗੂਲਰ ਮੋਮੈਂਟਮ ਦੀ ਜਗ੍ਹਾ ਦੇ ਉੱਤੇ ਕੀ ਆ ਗਿਆ ਆਪਣੇ ਕੋਲ, ਟੋਰਕ ਆ ਗਿਆ। ਟੋਰਕ ਇਜ਼ ਇਕੁਅਲ ਟੂ ਕਿਹਦੇ ਬਰਾਬਰ ਸੀ, ਫੋਰਸ ਇੰਟੂ ਬਾਕੀ ਉਹੋ ਹੀ ਪਰਪੈਂਡੀਕੁਲਰ ਡਿਸਟੈਂਸ ਆਫ ਲਾਈਨ ਆਫ ਐਕਸ਼ਨ ਫਰੋਮ ਦਾ ਐਕਸਿਸ ਆਫ ਰੋਟੇਸ਼ਨ। ਠੀਕ ਹੈ, ਸੋ ਟੋਰਕ ਜਿਹੜਾ ਕੀ ਆ, ਫੋਰਸ ਇੰਟੂ ਪਰਪੈਂਡੀਕੁਲਰ ਡਿਸਟੈਂਸ ਹੀ। ਇਹ ਆਪਣੇ ਕੋਲ ਐਂਗੂਲਰ ਮੋਮੈਂਟਮ ਜਿਹੜਾ ਕਿਹਦੇ ਬਰਾਬਰ ਆ ਗਿਆ, ਦੈਟ ਇਜ਼ ਇਕੁਅਲ ਟੂ ਲੀਨੀਅਰ ਮੋਮੈਂਟਮ ਇੰਟੂ ਪਰਪੈਂਡੀਕੁਲਰ ਡਿਸਟੈਂਸ ਹੋ ਗਿਆ। ਠੀਕ ਹੈ, ਓਕੇ, ਗੱਲ ਕਲੀਅਰ ਹੋ ਗਈ ਸਾਰਿਆਂ ਨੂੰ। ਸੋ ਇਹ ਆਪਣੇ ਕੋਲ ਬਿਲਕੁਲ ਟੋਰਕ ਦੇ ਵਾਂਗੂ ਹੀ ਜਿਹੜਾ ਐਕਸਪ੍ਰੈਸ਼ਨ ਓਬਟੇਨ ਹੁੰਦਾ ਆ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਮੈਜ਼ਰ ਕਰ ਰਹੇ ਹਾਂ। ਸਿਰਫ ਟੋਰਕ ਦੀ ਥਾਂ ਦੇ ਉੱਤੇ ਐਂਗੂਲਰ ਮੋਮੈਂਟਮ ਆ ਗਿਆ ਤੇ ਫੋਰਸ ਦੀ ਜਗ੍ਹਾ ਦੇ ਉੱਤੇ ਹੁਣ ਕੀ ਆ ਗਿਆ ਆਪਣੇ ਕੋਲ, ਲੀਨੀਅਰ ਮੋਮੈਂਟਮ ਆ ਗਿਆ। ਬਾਕੀ ਜਿਹੜਾ ਕੀ ਹੈ ਸਾਰਾ ਉਸੇ ਤਰ੍ਹਾਂ ਹੀ। ਠੀਕ ਹੈ, ਅੱਗੇ ਇਹਦੇ ਆਪਣੇ ਕੋਲ ਐਸ ਆਈ ਯੂਨਿਟ ਕੀ ਬਣਨਗੇ, ਐਸ ਆਈ ਯੂਨਿਟ ਦੇਖੋ ਆਪਣੇ ਕੋਲ ਐਂਗੂਲਰ ਮੋਮੈਂਟਮ ਦੇ, ਦੈਟ ਇਜ਼ ਇਕੁਅਲ ਟੂ ਲੀਨੀਅਰ ਮੋਮੈਂਟਮ। ਲੀਨੀਅਰ ਮੋਮੈਂਟਮ ਦੇ ਯੂਨਿਟ ਕੀ ਹੁੰਦੇ ਆ, ਕਿਲੋਗ੍ਰਾਮ ਮੀਟਰ ਪਰ ਸੈਕਿੰਡ। ਠੀਕ ਹੈ, ਕਿਲੋਗ੍ਰਾਮ ਮੀਟਰ ਪਰ ਸੈਕਿੰਡ, ਕਿਲੋਗ੍ਰਾਮ ਜਿਹੜੇ ਕੀ ਆਪਣੇ ਕੋਲ ਮਾਸ ਦੇ ਆ ਗਏ, ਇੰਟੂ ਵੈਲੋਸਿਟੀ ਹੋ ਗਈ ਮੀਟਰ ਪਰ ਸੈਕਿੰਡ, ਨਾਲ ਕੀ ਆ ਪਰਪੈਂਡੀਕੁਲਰ ਡਿਸਟੈਂਸ, ਪਰਪੈਂਡੀਕੁਲਰ ਹੈ ਤੇ ਡਿਸਟੈਂਸ ਹੀ ਹੈ, ਇਹਦਾ ਮਤਲਬ ਉਹਦੇ ਯੂਨਿਟ ਕੀ ਹੋਣਗੇ, ਮੀਟਰ। ਇਹਦਾ ਮਤਲਬ ਐਸ ਆਈ ਯੂਨਿਟ ਕੀ ਬਣ ਜਾਣਗੇ, ਕਿਲੋਗ੍ਰਾਮ ਮੀਟਰ ਸਕੇਅਰ ਪਰ ਸੈਕਿੰਡ। ਠੀਕ ਹੈ, ਇਹ ਕੀ ਬਣ ਜਾਣਗੇ ਆਪਣੇ ਕੋਲ ਯੂਨਿਟ, ਕਿਲੋਗ੍ਰਾਮ ਮੀਟਰ ਸਕੇਅਰ ਪਰ ਸੈਕਿੰਡ। ਤੇ ਨਾਲ ਹੀ ਇਹਦੀਆਂ ਡਿਮੈਂਸ਼ਨਸ ਵੀ ਨਿਕਲ ਆਈਆਂ, ਡਿਮੈਂਸ਼ਨਸ ਕੀ ਬਣਨਗੀਆਂ ਹੁਣ, ਇਹਨਾਂ ਯੂਨਿਟਸ ਤੋਂ ਹੀ ਆਪਾਂ ਜਿਹੜੀਆਂ ਡਿਮੈਂਸ਼ਨਸ ਕ੍ਰੀਏਟ ਕਰ ਲਾਂਗੇ। ਕਿਲੋਗ੍ਰਾਮ ਕਿਹਦੇ ਯੂਨਿਟ ਹੁੰਦੇ ਆ, ਮਾਸ ਦੇ, ਇਹ ਐਮ ਵਨ ਆ ਗਿਆ। ਠੀਕ ਹੈ, ਮੀਟਰ ਇਹ ਲੈਂਥ ਦੇ, ਐਲ ਸਕੇਅਰ ਹੋ ਗਿਆ। ਠੀਕ ਹੈ, ਐਲ ਦੀ ਪਾਵਰ ਜਿਹੜੀ 2 ਹੋ ਗਈ। ਸੈਕਿੰਡ ਕਿਹਦੇ ਹੁੰਦੇ, ਟਾਈਮ ਦੇ, ਇਹਦਾ ਮਤਲਬ ਟਾਈਮ ਦੀਆਂ ਡਿਮੈਂਸ਼ਨ ਕੀ ਆ ਗਿਆ, -1। ਠੀਕ ਹੈ, ਸੋ ਇਹ ਡਿਮੈਂਸ਼ਨਲ ਫਾਰਮੂਲਾ ਕਿਹਦਾ ਆ ਗਿਆ ਸਾਡੇ ਕੋਲ, ਦੈਟ ਇਜ਼ ਦਾ ਡਿਮੈਂਸ਼ਨਲ ਫਾਰਮੂਲਾ ਆਫ ਐਂਗੂਲਰ ਮੋਮੈਂਟਮ ਦਾ ਜਿਹੜਾ ਕਿਹਾ ਜਾਂਦਾ ਆ। ਠੀਕ ਹੈ, ਔਰ ਨੈਕਸਟ ਇਹ ਆਪਣੇ ਕੋਲ ਕੁਆਂਟਿਟੀ ਕਿਹੜੀ ਆ, ਦੈਟ ਇਜ਼ ਏ ਵੈਕਟਰ ਕੁਆਂਟਿਟੀ। ਠੀਕ ਹੈ, ਜਿਸ ਤਰ੍ਹਾਂ ਆਪਣੇ ਕੋਲ ਟੋਰਕ ਜਿਹੜੀ ਆਪਣੇ ਕੋਲ ਵੈਕਟਰ ਕੁਆਂਟਿਟੀ ਹੀ, ਉਸੇ ਤਰ੍ਹਾਂ ਇਹ ਵੀ ਆਪਣੇ ਕੋਲ ਐਂਗੂਲਰ ਮੋਮੈਂਟਮ ਵੀ ਕੀ ਆ, ਵੈਕਟਰ ਕੁਆਂਟਿਟੀ ਹੀ ਹੈਗੀ ਆ। ਔਰ ਇਹਨੂੰ ਆਪਾਂ ਕਿਸ ਤਰ੍ਹਾਂ ਐਕਸਪ੍ਰੈਸ ਕਰਦੇ ਹਾਂ, ਦੈਟ ਇਜ਼ ਇਕੁਅਲ ਟੂ ਐਲ ਵੈਕਟਰ। ਠੀਕ ਹੈ, ਐਂਗੂਲਰ ਮੋਮੈਂਟਮ ਨੂੰ ਕਿਸ ਤਰ੍ਹਾਂ ਰੀਪ੍ਰਜੈਂਟ ਕਰਦੇ ਹਾਂ, ਐਲ ਦੇ ਨਾਲ ਰੀਪ੍ਰਜੈਂਟ ਕਰਦੇ ਹਾਂ। ਸੋ ਇਹ ਵੈਕਟਰ ਆ, ਐਲ ਵੈਕਟਰ ਇਜ਼ ਇਕੁਅਲ ਟੂ ਦਾ ਕ੍ਰੋਸ ਪ੍ਰੋਡਕਟ ਆਫ ਦਾ ਪੋਜੀਸ਼ਨ ਵੈਕਟਰ ਐਂਡ ਦਾ ਲੀਨੀਅਰ ਮੋਮੈਂਟਮ। ਇਹ ਕ੍ਰੋਸ ਪ੍ਰੋਡਕਟ ਕਿਹਦਾ ਆ ਆਪਣੇ ਕੋ, ਪੋਜੀਸ਼ਨ ਵੈਕਟਰ ਤੇ ਲੀਨੀਅਰ ਮੋਮੈਂਟਮ ਦਾ। ਜਿਸ ਤਰ੍ਹਾਂ ਉਹ ਟੋਰਕ ਦੇ ਵਿੱਚ ਕੀ ਸੀ ਆਪਣੇ ਕੋਲ, ਟੋ ਇਜ਼ ਇਕੁਅਲ ਟੂ ਆਰ ਕ੍ਰੋਸ ਐਫ ਸੀ। ਠੀਕ ਹੈ, ਉਸੇ ਤਰ੍ਹਾਂ ਆਪਣੇ ਕੋਲ ਆਰ ਕ੍ਰੋਸ ਪੀ ਜਿਹੜਾ ਕੀ ਆ, ਐਂਗੂਲਰ ਮੋਮੈਂਟਮ ਜਿਹੜਾ ਆ ਜਾਂਦਾ ਆ। ਠੀਕ ਹੈ, ਸੇਮ ਉਸੇ ਤਰ੍ਹਾਂ ਉਸੇ ਤਰੀਕੇ ਦੇ ਨਾਲ। ਠੀਕ ਹੈ, ਹੁਣ ਦੇਖੋ ਤੁਸੀਂ ਇਹ ਬਿਲਕੁਲ ਕ੍ਰਾਈਟੀਰੀਆ ਜਿਹੜਾ ਸੇਮ ਹੀ ਆ, ਜੋ ਆਪਾਂ ਟੋਰਕ ਦਾ ਕ੍ਰਾਈਟੀਰੀਆ ਅਡੋਪਟ ਕੀਤਾ ਸੀ ਫਾਈਂਡ ਆਊਟ ਕਰਨ ਦੇ ਲਈ ਟੋਰਕ ਦੇ ਐਕਸਪ੍ਰੈਸ਼ਨ, ਉਸੇ ਤਰ੍ਹਾਂ ਹੀ ਇਹ ਆਪਾਂ ਐਂਗੂਲਰ ਮੋਮੈਂਟਮ ਦੇ ਐਕਸਪ੍ਰੈਸ਼ਨਸ ਫਾਈਂਡ ਆਊਟ ਕਰਨ ਦੇ ਲਈ ਸੇਮ ਕ੍ਰਾਈਟੀਰੀਆ ਅਡੋਪਟ ਕਰ ਰਹੇ ਹਾਂ। ਤੁਸੀਂ ਆ ਦੇਖ ਰਹੇ ਜੇ ਐਕਸ ਵਾਈ ਪਲੇਨ ਦੇ ਵਿੱਚ ਆਪਣੇ ਕੋਲ ਇੱਕ ਪਾਰਟੀਕਲ ਆ ਪੀ ਪੁਆਇੰਟ ਦੇ ਉੱਤੇ, ਜਿਹਦਾ ਪੋਜੀਸ਼ਨ ਵੈਕਟਰ ਵਿਦ ਰਿਸਪੈਕਟ ਟੂ ਓਰੀਜਨ ਇਸ ਐਕਸ ਵਾਈ ਜਿਹੜੀ ਆਪਣੇ ਕੋਲ ਪਲੇਨ ਆ,
ਠੀਕ ਹੈ ਇਹਦਾ origin ਜਿਹੜਾ ਕਿੱਥੇ ਲਾਈ ਕਰਦਾ ਪਿਆ ਉਹ ਪੁਆਇੰਟ ਦੇ ਉੱਤੇ ਜਿੱਥੇ ਦੋਨੋਂ ਐਕਸਿਸ ਮੀਟ ਕਰਦੀਆਂ ਦੈਟ ਇਜ਼ ਕਾਲਡ origin। ਤੋਂ ਇਸ ਪੁਆਇੰਟ ਦੇ ਉੱਤੇ ਐਕਸਿਸ ਆਫ ਰੋਟੇਸ਼ਨ ਮੌਜੂਦ ਆ ਤੇ ਉਹ ਐਕਸ ਵਾਈ ਪਲੇਨ ਦੇ ਬਿਲਕੁਲ ਪਰਪੈਂਡੀਕੁਲਰ ਹੈਗੀ ਆ, ਇੱਥੇ ਦਿਖਾਈ ਨਹੀਂ ਗਈ, ਠੀਕ ਹੈ। ਤੋਂ ਉਹ ਪੁਆਇੰਟ ਦੇ ਅਬਾਊਟ ਜਿਹੜੀ ਕੀ ਹੈਗੀ ਆ ਐਕਸਿਸ ਆਫ ਰੋਟੇਸ਼ਨ ਹੈ। ਤੋਂ ਉਹ ਤੋਂ ਜਿਹੜਾ ਪੋਜੀਸ਼ਨ ਵੈਕਟਰ ਇਸ ਪਾਰਟੀਕਲ ਦਾ ਕਿੰਨਾ ਹੈਗਾ ਆ ਆਰ ਵੈਕਟਰ ਆਪਾਂ ਕੰਸੀਡਰ ਕਰ ਲੈਂਦੇ ਆ। ਸੋ ਉਹ ਪੀ ਵੈਕਟਰ ਜਿਹੜਾ ਕਿੰਨਾ ਹੈ ਦੈਟ ਇਜ਼ ਇਕੁਅਲ ਟੂ ਆਰ ਵੈਕਟਰ ਪੋਜੀਸ਼ਨ ਵੈਕਟਰ ਆ ਗਿਆ, ਠੀਕ ਹੈ। ਸੋ ਇਹ ਪਾਰਟੀਕਲ ਜਿਹੜਾ ਕੀ ਆ ਮੂਵ ਕਰ ਰਿਹਾ ਆ, ਕਿੰਨੀ ਜਿਹੜੀ ਕੀ ਆ ਮੋਮੈਂਟਮ ਉਹਦੀ ਕਿੰਨੀ ਹੈਗੀ ਆ ਪੀ ਦੇ ਨਾਲ ਆਪਾਂ ਰੀਪ੍ਰੈਜ਼ੈਂਟ ਕਰ ਰਹੇ ਆ, ਠੀਕ ਹੈ। ਪੀ ਮੋਮੈਂਟਮ ਉਹਦੀ ਜਿਹੜੀ ਪਾਰਟੀਕਲ ਦੀ ਆ ਗਈ। ਸੋ ਆਰ ਤੇ ਪੀ ਦੇ ਵਿੱਚ ਦੋਨਾਂ ਵਿੱਚ ਕਿੰਨਾ ਐਂਗਲ ਬਣ ਰਿਹਾ ਤੁਸੀਂ ਦੇਖ ਰਹੇ ਜੇ, ਆਰ ਦੀ ਡਾਇਰੈਕਸ਼ਨ ਜਿਹੜੀ ਇਧਰਲੇ ਪਾਸੇ ਹੀ, ਪੀ ਦੇ ਨਾਲ ਐਂਗਲ ਕਿੰਨਾ ਬਣਾ ਰਿਹਾ ਫਾਈ ਐਂਗਲ ਜਿਹੜਾ ਬਣਾ ਰਿਹਾ, ਠੀਕ ਹੈ। ਸੋ ਫਾਈ ਇਜ਼ ਦਾ ਐਂਗਲ ਬਿਟਵੀਨ ਪੋਜੀਸ਼ਨ ਵੈਕਟਰ ਐਂਡ ਦਾ ਲੀਨੀਅਰ ਮੋਮੈਂਟਮ ਦੇ ਵਿੱਚ, ਠੀਕ ਹੈ। ਸੋ ਇਧਰਲੇ ਪਾਸੇ ਫਾਈ ਆ ਤੇ ਇਧਰਲੇ ਪਾਸੇ ਵੀ ਆਪਣੇ ਕੋਲ ਫਾਈ ਐਂਗਲ ਹੀ ਬਣੂਗਾ। ਸੋ ਇਹ ਲਾਈਨ ਆਫ ਐਕਸ਼ਨ ਜਿਹੜੀ ਹੈਗੀ ਆ ਇਹਨੂੰ ਆਪਾਂ ਐਕਸਟੈਂਡ ਕਰ ਲੈਂਦੇ ਹਾਂ ਪਿਛਾਂ ਤੱਕ, ਠੀਕ ਹੈ। ਪੀ ਐਨ ਆਪਣੇ ਕੋਲ ਲਾਈਨ ਆਫ ਐਕਸ਼ਨ ਆ ਗਈ। ਸੋ ਇਸ ਲਾਈਨ ਆਫ ਐਕਸ਼ਨ ਦੇ ਉੱਤੇ ਆਪਾਂ ਪਰਪੈਂਡੀਕੁਲਰ ਡਿਸਟੈਂਸ ਡ੍ਰੌਪ ਕਰਦੇ ਹਾਂ ਫਰੋਮ ਦਾ ਐਕਸਿਸ ਆਫ ਰੋਟੇਸ਼ਨ। ਸੋ ਐਕਸਿਸ ਆਫ ਰੋਟੇਸ਼ਨ ਤੋਂ ਆਪਾਂ ਕੀ ਲਾਈਨ ਆਫ ਐਕਸ਼ਨ ਦੇ ਉੱਤੇ ਪਰਪੈਂਡੀਕੁਲਰ ਡਰਾ ਕੀਤਾ। ਸੋ ਐਨ ਪੁਆਇੰਟ ਦੇ ਉੱਤੇ 90 ਡਿਗਰੀ ਦਾ ਐਂਗਲ ਬਣ ਗਿਆ। ਸੋ ਇਸ 90 ਡਿਗਰੀ ਦੇ ਐਂਗਲ ਦੇ ਕਰਕੇ ਰਾਈਟ ਐਂਗਲ ਦੇ ਟ੍ਰਾਈਐਂਗਲ ਜਿਹੜੀ ਫਾਰਮ ਹੋ ਜਾਂਦੀ ਹੈ ਇਸ ਤਰ੍ਹਾਂ। ਇਹਦੇ ਆਪਣੇ ਕੋਲ ਫਾਈ ਇੱਧਰ ਆ ਗਿਆ, ਪੀ ਪੁਆਇੰਟ ਦੇ ਉੱਤੇ ਐਂਗਲ ਆ ਗਿਆ, ਐਨ ਪੁਆਇੰਟ ਦੇ ਉੱਤੇ 90 ਡਿਗਰੀ ਦਾ ਐਂਗਲ ਬਣ ਰਿਹਾ ਆ, ਤੇ ਉਹ ਪੁਆਇੰਟ ਜਿਹੜਾ ਕੀ ਆ ਇਹ ਉੱਪਰਲੇ ਪਾਸੇ ਜਿਹੜਾ ਮੈਂ ਕੰਸਿਡਰ ਕਰ ਲਿਆ ਇਸ ਰਾਈਟ ਐਂਗਲ ਟ੍ਰਾਈਐਂਗਲ ਦੇ ਵਿੱਚ, ਠੀਕ ਹੈ। ਓਕੇ, ਹੁਣ ਓ ਐਨ ਜਿਹੜਾ ਇੱਥੇ ਕੀ ਰੀਪ੍ਰੈਜ਼ੈਂਟ ਕਰ ਰਿਹਾ ਹੈ ਦੈਟ ਇਜ਼ ਦਾ ਪਰਪੈਂਡੀਕੁਲਰ ਡਿਸਟੈਂਸ ਆਫ ਲਾਈਨ ਆਫ ਐਕਸ਼ਨ ਫਰੋਮ ਦਾ ਐਕਸਿਸ ਆਫ ਰੋਟੇਸ਼ਨ, ਜਿਹਨੂੰ ਆਪਾਂ ਡੀ ਦੇ ਨਾਲ ਜਿਹੜਾ ਡਿਨੋਟ ਕਰ ਲੈਂਦੇ ਹਾਂ, ਠੀਕ ਹੈ। ਓਕੇ, ਸਮਝ ਲੱਗ ਗਈ ਇਸ ਚੀਜ਼ ਦੀ। ਸੋ ਇੱਥੋਂ ਜਿਹੜਾ ਕੀ ਆਪਣੇ ਕੋ ਆਪਾਂ ਨੂੰ ਪਤਾ ਲੱਗ ਗਿਆ ਵੀ ਐਲ ਜਿਹੜਾ ਕੀ ਆ ਦੈਟ ਇਜ਼ ਇਕੁਅਲ ਟੂ ਕਿਹਦੇ ਬਰਾਬਰ ਹੋ ਗਿਆ, ਆਰ ਕਰੋਸ ਪੀ ਨਾਲ ਆਪਾਂ ਜਿਹੜਾ ਇਹਨੂੰ ਡਿਨੋਟ ਕਰ ਰਹੇ ਹਾਂ। ਆਰ ਕਰੋਸ ਪੀ ਨੂੰ ਜਦੋਂ ਆਪਾਂ ਖੋਲਾਂਗੇ ਤੇ ਮੈਗਨੀਚੂਡ ਦੇ ਵਿੱਚ ਆਰ ਕਰੋਸ ਪੀ ਕੀ ਬਣ ਜਾਂਦਾ ਆ, ਆਰ ਪੀ ਸਾਈਨ ਫਾਈ, ਠੀਕ ਹੈ। ਸੋ ਇਹ ਆਪਣੇ ਕੋ ਕਿੰਨਾ ਆ ਜਾਊਗਾ ਮੈਗਨੀਚੂਡ ਦੇ ਵਿੱਚ। ਸੋ ਐਲ ਵੈਕਟਰ ਜਿਹੜਾ ਉਹ ਮੈਗਨੀਚੂਡ ਦੇ ਵਿੱਚ ਸਾਡੇ ਕੋਲ ਆਜੂਗਾ ਐਲ ਇਜ਼ ਇਕੁਅਲ ਟੂ ਆਰ ਪੀ ਸਾਈਨ ਫਾਈ ਦੇ ਬਰਾਬਰ ਜਿਹੜਾ ਇਹ ਆਜੂਗਾ। ਓਕੇ, ਗੱਲ ਕਲੀਅਰ ਹੋ ਗਈ ਮੈਗਨੀਚੂਡ ਦੇ ਵਿੱਚ। ਹੁਣ ਇਹਨੂੰ ਆਪਾਂ ਜੇ ਇਸ ਤਰ੍ਹਾਂ ਲਿਖ ਲਈਏ ਐਲ ਇਜ਼ ਇਕੁਅਲ ਟੂ ਪੀ ਇੰਟੂ ਆਰ ਸਾਈਨ ਫਾਈ, ਤੇ ਆਰ ਸਾਈਨ ਫਾਈ ਕੀ ਰੀਪ੍ਰੈਜ਼ੈਂਟ ਕਰਨ ਡਿਆ, ਉਹਦੇ ਵਾਸਤੇ ਇਹ ਮੈਂ ਟ੍ਰਾਈਐਂਗਲ ਜਿਹੜੀ ਆ ਫੋਰਮ ਕੀਤੀ ਆ। ਇਹਦੇ ਵਿੱਚ ਆਪਣੇ ਕੋ ਓ ਪੀ ਜਿਹੜਾ ਉਹ ਪੋਜੀਸ਼ਨ ਵੈਕਟਰ ਆਰ ਨੂੰ ਰੀਪ੍ਰੈਜ਼ੈਂਟ ਕਰਨ ਡਿਆ ਹੀ। ਸੋ ਸਾਈਨ ਫਾਈ ਆਪਾਂ ਦੇਖਣਾ ਹੈ ਕੀ ਰੀਪ੍ਰੈਜ਼ੈਂਟ ਕਰ ਰਿਹਾ ਹੈ ਟ੍ਰਾਈਐਂਗਲ ਦੇ ਵਿੱਚ। ਸਾਈਨ ਫਾਈ ਦਾ ਜਿਹੜਾ ਫਾਰਮੂਲਾ ਲਗਾਵਾਂਗੇ ਉਹ ਪਰਪੈਂਡੀਕੁਲਰ ਓਵਰ ਹਾਈਪੋਟੀਨਿਊਸ ਦੇ ਬਰਾਬਰ ਹੁੰਦਾ, ਪਰਪੈਂਡੀਕੁਲਰ ਡੀ ਆ ਗਿਆ ਜੇ ਆਪਣੇ ਕੋ ਹਾਈਪੋਟੀਨਿਊਸ ਕਿੰਨਾ ਆ ਆਰ, ਠੀਕ ਹੈ। ਸੋ ਡੀ ਆਪਣੇ ਕੋ ਕਿੰਨਾ ਆਜੂਗਾ ਦੈਟ ਇਜ਼ ਇਕੁਅਲ ਟੂ ਆਰ ਸਾਈਨ ਫਾਈ ਦੇ ਬਰਾਬਰ। ਇਹਦਾ ਮਤਲਬ ਇਹ ਆਰ ਸਾਈਨ ਫਾਈ ਜਿਹੜਾ ਹੈ ਇਹ ਓ ਐਨ ਨੂੰ ਰੀਪ੍ਰੈਜ਼ੈਂਟ ਕਰ ਰਿਹਾ ਪਰਪੈਂਡੀਕੁਲਰ ਡਿਸਟੈਂਸ ਨੂੰ, ਜਿਹਨੂੰ ਆਪਾਂ ਡੀ ਦੇ ਨਾਲ ਡਿਨੋਟ ਕੀਤਾ ਹੈ, ਠੀਕ ਹੈ। ਇਹਦਾ ਮਤਲਬ ਐਂਗੂਲਰ ਮੋਮੈਂਟਮ ਜਿਹੜੀ ਆਪਣੇ ਕੋ ਜਿਹੜੀ ਆ ਦੈਟ ਇਜ਼ ਐਂਗੂਲਰ ਮੋਮੈਂਟਮ ਦੈਟ ਵਿਲ ਬੀ ਇਕੁਅਲ ਟੂ ਕਿਸ ਤਰ੍ਹਾਂ ਰੀਪ੍ਰੈਜ਼ੈਂਟ ਕਰਾਂਗੇ ਦੈਟ ਇਜ਼ ਇਕੁਅਲ ਟੂ ਪੀ ਕੀ ਹੈਗੀ ਆ ਲੀਨੀਅਰ ਮੋਮੈਂਟਮ। ਸੋ ਇਹ ਲੀਨੀਅਰ ਮੋਮੈਂਟਮ ਆ ਗਈ ਇੰਟੂ ਨਾਲ ਕੀ ਆ ਗਿਆ ਡੀ ਜਿਹੜਾ ਕੀ ਆ ਦੈਟ ਇਜ਼ ਅ ਪਰਪੈਂਡੀਕੁਲਰ ਡਿਸਟੈਂਸ ਫਰੋਮ ਐਕਸਿਸ ਆਫ ਰੋਟੇਸ਼ਨ, ਪਰਪੈਂਡੀਕੁਲਰ ਡਿਸਟੈਂਸ ਫਰੋਮ ਐਕਸਿਸ ਆਫ ਰੋਟੇਸ਼ਨ, ਠੀਕ ਹੈ। ਸੋ ਐਂਗੂਲਰ ਮੋਮੈਂਟਮ ਮੇ ਆਲਸੋ ਬੀ ਡਿਫਾਈਨਡ ਐਜ਼ ਦਾ ਪ੍ਰੋਡਕਟ ਆਫ ਦਾ ਲੀਨੀਅਰ ਮੋਮੈਂਟਮ ਐਂਡ ਦਾ ਪਰਪੈਂਡੀਕੁਲਰ ਡਿਸਟੈਂਸ ਫਰੋਮ ਦਾ ਐਕਸਿਸ ਆਫ ਰੋਟੇਸ਼ਨ, ਇਸ ਤਰ੍ਹਾਂ ਵੀ ਆਪਾਂ ਜਿਹੜਾ ਡਿਫਾਈਨ ਕਰ ਸਕਦੇ ਹਾਂ, ਠੀਕ ਹੈ। ਟੋਰਕ ਦੇ ਐਕਸਪ੍ਰੈਸ਼ਨ ਵਿੱਚ ਵੀ ਇਸ ਤਰ੍ਹਾਂ ਹੀ ਹੈ ਨਾ ਵੀ ਆਪਾਂ ਆਰ ਸਾਈਨ ਫਾਈ ਨੂੰ ਜਿਹੜਾ ਕੀ ਆ ਉਹ ਪਰਪੈਂਡੀਕੁਲਰ ਡਿਸਟੈਂਸ ਹੀ ਰੀਪ੍ਰੈਜ਼ੈਂਟ ਕੀਤਾ ਸੀ, ਸਿਰਫ ਉੱਥੇ ਪੀ ਦੀ ਜਗ੍ਹਾ ਕੀ ਹੈਗਾ ਸੀ ਐਫ ਸੀ ਤੇ ਐਲ ਦੀ ਜਗ੍ਹਾ ਕੀ ਬਣ ਗਿਆ ਸੀ ਟੋ ਬਣ ਗਿਆ, ਠੀਕ ਹੈ। ਬਾਕੀ ਐਕਸਪ੍ਰੈਸ਼ਨ ਜਿਹੜਾ ਕੀ ਆ ਇਸੇ ਤਰ੍ਹਾਂ ਹੀ ਨਿਕਲਿਆ ਸੀ, ਉਹਦੀ ਡਾਇਗ੍ਰਾਮ ਵੀ ਇਸੇ ਤਰ੍ਹਾਂ ਹੀ, ਬਸ ਪੀ ਦੀ ਜਗ੍ਹਾ ਦੇ ਉੱਤੇ ਉੱਥੇ ਐਫ ਆਪਣੇ ਕੋਲ ਹੈਗਾ ਸੀ। ਸੇਮ ਆਪਣੇ ਕੋਲ ਪ੍ਰੋਸੀਜਰ ਅਡੋਪਟ ਕੀਤਾ ਐਂਗੂਲਰ ਮੋਮੈਂਟਮ ਦਾ ਐਕਸਪ੍ਰੈਸ਼ਨ ਫਾਈਂਡ ਆਊਟ ਕਰਨ ਦੇ ਲਈ ਜਿਸ ਤਰ੍ਹਾਂ ਆਪਾਂ ਟੋਰਕ ਦਾ ਐਕਸਪ੍ਰੈਸ਼ਨ ਜਿਹੜਾ ਫਾਈਂਡ ਆਊਟ ਕੀਤਾ ਸੀ, ਠੀਕ ਹੈ ਬੇਟਾ।
ਕਲੀਅਰ ਹੋ ਗਿਆ ਇਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਜਿਨ੍ਹਾਂ ਨੇ ਕੱਲ ਦਾ ਲੈਕਚਰ ਲਗਾਇਆ ਸੀ ਉਹਨਾਂ ਵਾਸਤੇ ਕੋਈ ਡਿਫੀਕਲਟ ਨਹੀਂ ਹੈਗਾ ਸੇਮ ਆਪਣੇ ਕੋਲ ਪ੍ਰੋਸੀਜਰ ਹੈਗਾ ਆ ਕੋਈ ਜਿਹੜੀ ਕੀ ਆ ਇਹਦੇ ਵਿੱਚ ਮਤਲਬ ਕਿ ਡਿਫੀਕਲਟੀ ਨਹੀਂ ਆਊਗੀ ਜਿਨ੍ਹਾਂ ਨੇ ਕੱਲ ਲੈਕਚਰ ਲਗਾਇਆ ਸੀ ਓਕੇ ਓਕੇ ਚਲੋ ਠੀਕ ਆ ਇੱਕ ਵਾਰੀ ਕਮੈਂਟ ਕਰਕੇ ਸਾਰੇ ਬੱਚੇ ਦੱਸ ਦਿਓ ਵੀ ਤੁਹਾਨੂੰ ਜੇ ਕਲੀਅਰ ਹੋ ਗਿਆ ਹੈ ਤੇ ਫਿਰ ਮੈਂ ਅੱਗੇ ਜਿਹੜਾ ਚੱਲਾਂ ਜਿਸ ਤਰ੍ਹਾਂ ਆਪਾਂ ਟੋਰਕ ਦੇ ਐਕਸਪ੍ਰੈਸ਼ਨ ਦੇ ਵਿੱਚ ਕੀ ਕੀਤਾ ਸੀ ਬਾਅਦ ਚ ਆਪਾਂ ਫੋਰਸ ਨੂੰ ਦੋ ਕੰਪੋਨੈਂਟਸ ਦੇ ਵਿੱਚ ਡਿਵਾਈਡ ਕੀਤਾ ਸੀ ਇਸੇ ਤਰ੍ਹਾਂ ਹੁਣ ਇੱਥੇ ਫੋਰਸ ਦੀ ਜਗ੍ਹਾ ਜਿਹੜਾ ਮੋਮੈਂਟਮ ਹੈਗਾ ਆ ਸੋ ਮੋਮੈਂਟਮ ਜਿਹੜਾ ਉਹਨੂੰ ਆਪਾਂ ਦੋ ਕੰਪੋਨੈਂਟਸ ਦੇ ਵਿੱਚ ਡਿਵਾਈਡ ਕਰਾਂਗੇ ਵੇਖਾਂਗੇ ਕਿਹੜਾ ਕੰਪੋਨੈਂਟ ਮੋਮੈਂਟਮ ਦਾ ਜਿਹੜਾ ਆ ਉਹ ਟਰਨਿੰਗ ਇਫੈਕਟ ਪ੍ਰੋਡਿਊਸ ਕਰ ਰਿਹਾ ਆ ਜਿਹਦੇ ਕਰਕੇ ਐਂਗੂਲਰ ਮੋਮੈਂਟਮ ਜਿਹੜੀ ਪ੍ਰੋਡਿਊਸ ਹੋ ਰਹੀ ਆ ਬੋਡੀ ਦੇ ਵਿੱਚ ਠੀਕ ਹੈ ਉਹ ਆਪਾਂ ਦੇਖਾਂਗੇ ਓਕੇ ਕਲੀਅਰ ਆ ਸਾਰਿਆਂ ਨੇ ਕਮੈਂਟ ਕਰ ਦਿੱਤਾ ਵੈਲ ਡਨ ਨੈਕਸਟ ਅੱਗੇ ਦੇਖੋ ਆਪਣੇ ਕੋ ਇਸ ਫਿਗਰ ਦੇ ਵਿੱਚ ਤੁਸੀਂ ਦੇਖ ਰਹੇ ਜੇ ਤੁਹਾਡੀ ਸਕਰੀਨ ਦੇ ਵਿੱਚ ਆ ਰਹੀ ਆ ਫਿਗਰ ਪੀ ਪੁਆਇੰਟ ਦੇ ਉੱਤੇ ਜਿਹੜੀ ਆਪਣੇ ਕੋ ਮੋਮੈਂਟਮ ਐਕਟ ਹੋ ਰਹੀ ਹੈ ਇਸ ਡਾਇਰੈਕਸ਼ਨ ਦੇ ਵਿੱਚ ਇਹਨੂੰ ਆਪਾਂ ਦੋ ਕੰਪੋਨੈਂਟਸ ਦੇ ਵਿੱਚ ਡਿਵਾਈਡ ਕਰ ਦਿੱਤਾ ਇੱਕ ਕੰਪੋਨੈਂਟ ਸਾਡੇ ਕੋ ਆਰ ਵੈਕਟਰ ਦੇ ਅਲੋਂਗ ਆ ਗਿਆ ਠੀਕ ਹੈ ਸੋ ਲੀਨੀਅਰ ਮੋਮੈਂਟਮ ਜਿਹੜੀ ਆ ਲੀਨੀਅਰ ਮੋਮੈਂਟਮ ਦੈਟ ਇਜ਼ ਡਿਵਾਈਡਿਡ ਇਨਟੂ ਟੂ ਕੰਪੋਨੈਂਟਸ ਲੀਨੀਅਰ ਮੋਮੈਂਟਮ ਨੂੰ ਮੈਂ ਕੀ ਕੀਤਾ ਦੋ ਕੰਪੋਨੈਂਟਸ ਦੇ ਵਿੱਚ ਡਿਵਾਈਡ ਕਰ ਦਿੱਤਾ ਦੋ ਕੰਪੋਨੈਂਟਸ ਆ ਗਏ ਠੀਕ ਹੈ ਇੱਕ ਜਿਹੜਾ ਕੰਪੋਨੈਂਟ ਆ ਪੀ ਆਰ ਆ ਗਿਆ ਪੀ ਆਰ ਕੰਪੋਨੈਂਟ ਜਿਹੜਾ ਕੀ ਆ ਦੈਟ ਇਜ਼ ਅਲੋਂਗ ਦਾ ਡਾਇਰੈਕਸ਼ਨ ਆਫ ਆਰ ਵੈਕਟਰ ਅਲੋਂਗ ਦਾ ਡਾਇਰੈਕਸ਼ਨ ਆਫ ਆਰ ਵੈਕਟਰ ਸੋ ਆਰ ਵੈਕਟਰ ਦੀ ਡਾਇਰੈਕਸ਼ਨ ਦੇ ਵਿੱਚ ਆਪਣੇ ਕੋਲ ਜਿਹੜਾ ਇੱਕ ਕੰਪੋਨੈਂਟ ਆ ਗਿਆ ਠੀਕ ਹੈ ਦੂਸਰਾ ਕੰਪੋਨੈਂਟ ਤੁਸੀਂ ਦੇਖ ਰਹੇ ਜੇ ਪਰਪੈਂਡੀਕੁਲਰ ਡਾਇਰੈਕਸ਼ਨ ਦੇ ਵਿੱਚ ਪੀ ਥੀਟਾ ਦੇ ਨਾਲ ਡਿਨੋਟ ਕੀਤਾ ਗਿਆ ਆ ਜਿਸ ਤਰ੍ਹਾਂ ਆਪਾਂ ਐਫ ਥੀਟਾ ਕੀਤਾ ਸੀ ਤੇ ਐਫ ਆਰ ਕੀਤਾ ਸੀ ਉਸੇ ਤਰ੍ਹਾਂ ਹੀ ਇਹ ਪੀ ਥੀਟਾ ਤੇ ਪੀ ਆਰ ਆ ਗਏ ਸੋ ਪੀ ਥੀਟਾ ਕਿੱਧਰਲੇ ਪਾਸੇ ਆ ਅਲੋਂਗ ਦਾ ਇਨਕਰੀਜ਼ ਆਫ ਐਂਗਲ ਥੀਟਾ ਅਲੋਂਗ ਦਾ ਇਨਕਰੀਜ਼ ਆਫ ਐਂਗਲ ਥੀਟਾ ਠੀਕ ਹੈ ਥੀਟਾ ਜਿਹੜਾ ਕਿਹੜਾ ਆ ਆਪਣੇ ਕੋਲ ਐਂਗਲ ਜਿਹੜਾ ਆਰ ਵੈਕਟਰ ਦੇ ਨਾਲ ਬਣਾ ਰਿਹਾ ਆ ਸੋ ਜਿਉਂ ਆਰ ਜਿਹੜਾ ਆਪਣੇ ਕੋਲ ਪਾਰਟੀਕਲ ਮੂਵ ਜੂ ਕਰਨਾ ਐਂਟੀ ਕਲੋਕਵਾਈਜ਼ ਡਾਇਰੈਕਸ਼ਨ ਵਿੱਚ ਜਿਉਂ ਜਿਉਂ ਪਾਰਟੀਕਲ ਇਧਰਲੇ ਪਾਸੇ ਜਾਊਗਾ ਤੇ ਆਪਣੇ ਕੋਲ ਆਰ ਵੈਕਟਰ ਵੀ ਜਿਹੜਾ ਇਧਰਲੇ ਪਾਸੇ ਹੀ ਐਂਟੀ ਕਲੋਕਵਾਈਜ਼ ਡਾਇਰੈਕਸ਼ਨ ਵਾਲੇ ਪਾਸੇ ਹੀ ਮੂਵ ਕਰੂਗਾ ਉਹਦੇ ਕਰਕੇ ਜਿਹੜਾ ਐਂਗਲ ਥੀਟਾ ਆ ਉਹ ਵੱਧਦਾ ਜਾਊਗਾ ਠੀਕ ਹੈ ਇਸ ਕਰਕੇ ਆਪਾਂ ਕਿਹਾ ਵੀ ਇਹ ਪੀ ਥੀਟਾ ਜਿਹੜਾ ਆਪਣੇ ਕੋਲ ਕੰਪੋਨੈਂਟ ਆ ਦੈਟ ਇਜ਼ ਅਲੋਂਗ ਦਾ ਇਨਕਰੀਜ਼ ਆਫ ਐਂਗਲ ਥੀਟਾ ਉਧਰਲੇ ਪਾਸੇ ਇਹਦੀ ਡਾਇਰੈਕਸ਼ਨ ਹੈ ਜਿੱਧਰਲੇ ਪਾਸੇ ਐਂਗਲ ਥੀਟਾ ਜਿਹੜਾ ਕੀ ਆ ਉਹ ਇਨਕਰੀਜ਼ ਹੋ ਰਿਹਾ ਆ ਠੀਕ ਹੈ ਸਮਝ ਲੱਗ ਗਈ ਸੋ ਇਹ ਆਪਣੇ ਕੋ ਪੀ ਵੈਕਟਰ ਸੀ ਉਹਨੂੰ ਆਪਾਂ ਦੋ ਕੰਪੋਨੈਂਟ ਵਿੱਚ ਰਿਜ਼ੋਲਵ ਕਰ ਦਿੱਤਾ ਇੱਕ ਪੀ ਆਰ ਆ ਗਿਆ ਦੂਸਰਾ ਆਪਣੇ ਕੋ ਪੀ ਥੀਟਾ ਆ ਗਿਆ ਪੀ ਆਰ ਆਪਣੇ ਕੋ ਜਿਹੜਾ ਕਿੰਨਾ ਹੋਊਗਾ ਪੀ ਆਰ ਦੀ ਵੈਲਿਊ ਕਿੰਨੀ ਹੋਊਗੀ ਕੌਣ ਦੱਸੂਗਾ ਹਾਂਜੀ ਪੀ ਆਰ ਜਿਹੜਾ ਉਹਦੀ ਵੈਲਿਊ ਕਿੰਨੀ ਹੋਊਗੀ ਕੌਣ ਦੱਸੂਗਾ ਹਾਂਜੀ ਜਿਹਨੂੰ ਪਤਾ ਆ ਉਹ ਦੱਸੇ ਪੀ ਆਰ ਦੀ ਵੈਲਿਊ ਜਿਹੜੀ ਆ ਉਹ ਕਿੰਨੀ ਹੋਊਗੀ ਤੁਹਾਡੇ ਸਾਹਮਣੇ ਫਿਗਰ ਜਿਹੜੀ ਆ ਡਰਾ ਕੀਤੀ ਹੋਈ ਆ ਪੀ ਵੈਕਟਰ ਜਿਹੜਾ ਉਹ ਐਂਗਲ ਫਾਈ ਬਣਾ ਰਿਹਾ ਆ ਆਰ ਵੈਕਟਰ ਦੇ ਨਾਲ ਸੋ ਆਰ ਵੈਕਟਰ ਦੀ ਡਾਇਰੈਕਸ਼ਨ ਦੇ ਵਿੱਚ ਆਪਣੇ ਕੋ ਕੰਪੋਨੈਂਟ ਆ ਰਿਹਾ ਆ ਲੀਨੀਅਰ ਮੋਮੈਂਟਮ ਦਾ ਉਧਰਲੇ ਪਾਸੇ ਜਿਹੜੀ ਆਪਣੇ ਕੋ ਕਿਹੜਾ ਕੰਪੋਨੈਂਟ ਬਣੂਗਾ ਪੀ ਆਰ ਦੀ ਵੈਲਿਊ ਜਿਹੜੀ ਕਿੰਨੀ ਆਊਗੀ ਉਹ ਦੱਸਣੀ ਆ ਹਾਂਜੀ ਕੌਣ ਦੱਸੂਗਾ ਪੀ ਵੈਕਟਰ ਪਲੱਸ ਫਾਈ ਪੀ ਵੈਕਟਰ ਪਲੱਸ ਫਾਈ ਓਕੇ ਅੱਗੇ ਹੋਰ ਕੋਈ ਪੀ ਕੋਸ ਫਾਈ ਓਕੇ ਸ਼ਿਖਾ ਨੇ ਦੱਸਿਆ ਪੀ ਕੋਸ ਥੀਟਾ ਸ਼ਿਖਾ ਨੇ ਪੀ ਕੋਸ ਥੀਟਾ ਦੱਸਿਆ ਭਾਵਨਾ ਨੇ ਪੀ ਕੋਸ ਫਾਈ ਦੱਸਿਆ ਸੀ ਸ਼ਿਖਾ ਨੂੰ ਗਲਤੀ ਲੱਗ ਗਈ ਹੈ ਲੱਗਦਾ ਹਨਾ ਦੀਪਕ ਸ਼ਰਮਾ ਕਹਿ ਰਿਹਾ ਪੀ ਵੈਕਟਰ ਪਲੱਸ ਫਾਈ ਹਾਂਜੀ ਰਾਘਵ ਧੀਰ ਨੇ ਕਿਹਾ ਪੀ ਕੋਸ ਫਾਈ ਆਸਥਾ ਨੇ ਕਿਹਾ ਪੀ ਕੋਸ ਫਾਈ ਸ਼ਿਖਾ ਨੇ ਵੀ ਪੀ ਕੋਸ ਫਾਈ ਕਹਿ ਦਿੱਤਾ ਕਰਨਪਾਲ ਸਿੰਘ ਕਹਿ ਰਿਹਾ ਪੀ ਆਰ ਕੋਸ ਫਾਈ ਫਾਈ ਕਹਿਣਾ ਫਾਈ ਹਾਂ ਸਨਮਾਨਪ੍ਰੀਤ ਪੀ ਕੋਸ ਫਾਈ ਪੀ ਆਰ ਨਹੀਂ ਹੋਣਾ ਬੇਟਾ ਪੀ ਕੋਸ ਫਾਈ ਹੋਣਾ ਕਿਉਂਕਿ ਇਕੱਲਾ ਪੀ ਦਾ ਹੀ ਆਪਣੇ ਕੋਲ ਕੰਪੋਨੈਂਟ ਆ ਠੀਕ ਹੈ ਇਸ ਕਰਕੇ ਪੀ ਕੋਸ ਫਾਈ ਹੋਣਾ ਬਿਲਕੁਲ ਸਹੀ ਹੈ ਸਾਰੇ ਬੱਚਿਆਂ ਦਾ ਪੀ ਕੋਸ ਫਾਈ ਤੁਹਾਨੂੰ ਮੈਂ ਪਹਿਲਾਂ ਵੀ ਜਿਹੜਾ ਦੱਸਿਆ ਹੋਇਆ ਸੀ ਵੀ ਜਿੱਧਰਲੇ ਪਾਸੇ ਐਂਗਲ ਫਾਈ ਬਣਦਾ ਪਿਆ ਕੋਈ ਵੀ ਐਂਗਲ ਬਣਦਾ ਪਿਆ ਉਧਰਲੇ ਪਾਸੇ
इस वैक्टर का जो कंपोनेंट आऊगा वह पी कोस फाई जो आना ते परपेंडिकुलर डायरेक्शन में इधरले पासे जिहड़ा कंपोनेंट हुंदा आ ओ अपने को पी साइन फाई आऊगा। एंगल तुसी इत्थों वेखना जिहड़ा एंगल बन रिहा, सो कोस वाला कंपोनेंट इधरले पासे हो गया जिधरले पासे एंगल बन रिहा आ, दूजे पासे अपने को साइन वाला कंपोनेंट आऊगा। ठीक है, सो पी आर जिहड़ा किन्ना आजूगा पी कोस फाई दे इक्वल आजूगा। इसे तरह पी थीटा जिहड़ा अपने को ए की होगा पी साइन फाई दे बराबर जिहड़ा ए आजूगा। ठीक है, जिस तरह आपां एफ आर नूं जिहड़ा की कहा सी अपने को दैट इज रेडियल कंपोनेंट। ठीक है, इसे तरह ये पी आर भी जिहड़ा की है दैट इज रेडियल कंपोनेंट ऑफ द मोमेंटम आ गया, ये अपने को रेडियल कंपोनेंट है। ठीक है, दूसरा जिहड़ा अपने को पी थीटा है दैट इज कॉल्ड ट्रांसवर्स कंपोनेंट, इहनूं आपां की कहिंदे आ ट्रांसवर्स कंपोनेंट। ठीक है, सो ये ट्रांसवर्स कंपोनेंट जिहड़ा लीनियर मोमेंटम का आ गया पी थीटा, तो पी आर जिहड़ा रेडियल कंपोनेंट आ गया उस मोमेंटम का। ठीक है, सो दोनों दी वैल्यूज जिहड़ियां आपां फाइंड आउट कर लिया। इत्थे वेखो तुसीं अपने को एक्सप्रैशन दे विच की आ रहा सी एल इज इक्वल टू किहदे बराबर हुंदा आ आर इंटू पी साइन फाई। ठीक है, एल जिहड़ा है ओह किहदे बराबर ही आर पी साइन फाई दे बराबर सी। ਇਹਦੇ ਵਿੱਚ p sin ਫਾਈ ਜਿਹੜਾ ਉਹ ਕੀ ਬਣਦਾ ਪਿਆ ਆ p sin ਫਾਈ ਕਿਹਦੇ ਇਕੁਅਲ ਆ ਟ੍ਰਾਂਸਵਰਸ ਕੰਪੋਨੈਂਟ ਦੇ ਇਕੁਅਲ। ਠੀਕ ਹੈ, ਇਹਦਾ ਮਤਲਬ ਇਹ p ਥੀਟਾ ਇੰਟੂ ਨਾਲ ਕੀ ਆ ਗਿਆ r ਆ ਗਿਆ। ਠੀਕ ਹੈ, ਇਹਦਾ ਮਤਲਬ ਐਂਗੂਲਰ ਮੋਮੈਂਟਮ ਨੂੰ ਆਪਾਂ ਇਸ ਤਰ੍ਹਾਂ ਵੀ ਰੀਪ੍ਰੈਜ਼ੈਂਟ ਕਰ ਸਕਦੇ ਹਾਂ ਵੀ ਐਂਗੂਲਰ ਮੋਮੈਂਟਮ ਜਿਹੜੀ ਆਪਣੇ ਕੋ ਪਾਰਟੀਕਲ ਦੀ ਦੈਟ ਇਜ਼ ਇਕੁਅਲ ਟੂ ਕਿਹਦੇ ਬਰਾਬਰ ਟ੍ਰਾਂਸਵਰਸ ਕੰਪੋਨੈਂਟ। ਇਹ ਕੀ ਆਊਗਾ ट्रांसवर्स कंपोनेंट ऑफ लीनियर मोमेंटम, पी थीटा आ गया अपने को ट्रांसवर्स कंपोनेंट ऑफ लीनियर मोमेंटम इनटू नाल की आऊगा अपने को आर जिहड़ा की है दैट इज द डिस्टेंस फ्रॉम एक्सिस ऑफ रोटेशन, डिस्टेंस फ्रॉम एक्सिस ऑफ रोटेशन। ओके, ये सीधा डिस्टेंस आ गया डिस्टेंस फ्रॉम एक्सिस ऑफ रोटेशन ते इनटू नाल ट्रांसवर्स कंपोनेंट ऑफ लीनियर मोमेंटम दैट विल बी इक्वल टू एंगुलर मोमेंटम। सो एंगुलर मोमेंटम मे बी डिफाइंड एज द प्रोडक्ट ऑफ द ट्रांसवर्स कंपोनेंट ऑफ लीनियर मोमेंटम एंड द डिस्टेंस फ्रॉम एक्सिस ऑफ रोटेशन आ गया। ठीक है स्टूडेंट्स, समझ लग गई। सो इस रेडियल कंपोनेंट का इस एंगुलर मोमेंटम वास्ते फिर कोई कंट्रीब्यूशन नहीं है। एंगुलर मोमेंटम के फार्मूले दे विच तुसीं देख रहे जे अपने को रेडियल कंपोनेंट की कोई वैल्यू ही नहीं आ रही, इस करके इस रेडियल कंपोनेंट की दैट इज हैविंग नो कंट्रीब्यूशन टूवर्ड द एंगुलर मोमेंटम। तो कंट्रीब्यूशन की दी आ, कौन हिस्सा अपना वंडा रहा है एंगुलर मोमेंटम वास्ते, सिर्फ ट्रांसवर्स कंपोनेंट। ठीक है, रेडियल कंपोनेंट नहीं, जिहड़ा वो नहीं कोई हिस्सा वंडा रहा, सिर्फ जिहड़ा हिस्सा किहदा आ रहा है ट्रांसवर्स कंपोनेंट दे करके ही मोमेंटम दे अपने को एंगुलर मोमेंटम बॉडी दे विच प्रोड्यूस हो रहा है। ठीक है, किन्ना एल इज इक्वल टू पी थीटा इनटू आर दे इक्वल। ओके, नेक्स्ट अपने को जड़ी है इसकी डायरेक्शन रह गई, डायरेक्शन ऑफ एंगुलर मोमेंटम। डायरेक्शन आप किस तरह रीप्रजेंट करांगे आते सामने जी फिगर जी ड्रा की हुई है। सो डायरेक्शन ऑफ एंगुलर मोमेंटम, ठीक है, एल की जी डायरेक्शन आप किस तरह रीप्रजेंट करांगे, देखो उस तरह ही जितना अपने को आर ते एफ सी, इतने हुण की आ गया पी, आर ते पी दे विच उस तरह ही अपने को एंगल किन्ना बन रहा फाई। राइट हैंड थंब रूल जिहड़ा अपलाई कर सकते हैं जां स्क्रू रूल जिहड़ा आपां अपलाई कीता, स्क्रू नूं आपां की कीता एंटी क्लोकवाइज डायरेक्शन दे विच, उत्तों देख रहे हैं तो एंटी क्लोकवाइज डायरेक्शन दे विच जदों आपां इहनूं रोटेट करांगे ते ए अपने को जिहड़ा किधरले पासे जाऊगा स्क्रू, वो अपवर्ड डायरेक्शन दे विच जेड एक्सिस दे अलोंग जिहड़ा वो जाऊगा। ठीक है, ओके, समझ लग गई कि नहीं। सो ए जिहड़ा की अपने को अपवर्ड डायरेक्शन दे विच जाऊगा, जां तुसी अपना राइट हैंड थंब रूल सिंपल हैगा आ आर तो पी वल जदों फिंगरस नूं तुसी कर्ल कीता ते थंब जिहड़ा आ दैट विल रीप्रजेंट द डायरेक्शन ऑफ द एंगुलर मोमेंटम। तो वह की रीप्रजेंट करेगा एंगुलर मोमेंटम नूं रीप्रजेंट करेगा आर तो जदों आपां फिंगरस नूं किधरले पासे रिवॉल्व करांगे करल करांगे पी वाले पासे नूं, ते थंब जिहड़ा वह रीप्रजेंट करेगा एंगुलर
मोमेंटम नूं, ठीक है। इस करके जो आप कहने भी बॉडी विच टर्निंग इफेक्ट जे एंटी क्लॉकवाइज डायरेक्शन विच प्रोड्यूस हुंदा आ ते टॉर्क भी पॉजिटिव लईदी आ ते एंगुलर मोमेंटम नूं भी आपां की लवांगे पॉजिटिव लवांगे जे अपने को बॉडी जिहड़ी एंटी क्लॉकवाइज डायरेक्शन दे विच रोटेट कर रही आ, ठीक है। ते जे बॉडी जिहड़ी अपने को क्लॉकवाइज डायरेक्शन दे विच रोटेट कर रही आ ते फिर आपां एंगुलर मोमेंटम जिहड़ा की लैंदे आ वो नैगेटिव कंसीडर करांगे, ठीक है। जो एंटी क्लॉकवाइज इतना आपां कर्ल करांगे फिंगर्स नूं आपां क्लॉकवाइज डायरेक्शन दे विच ते थंब जिहड़ा वो हेठां नूं आऊगा, सो हेठां नूं थंब जिहड़ा की आ वो नैगेटिव जेड एक्सिस दे अलोंग जिहड़ा की चले जाणा इधरले पासे, इधरले पासे की हुंदी नैगेटिव जेड एक्सिस। सो इस करके अपने को एंगुलर मोमेंटम भी जिहड़ी की आऊगी नैगेटिव आऊगी, ठीक है। सो क्लॉकवाइज डायरेक्शन दे लई एंगुलर मोमेंटम जिहड़ी आ नैगेटिव ते एंटी क्लॉकवाइज डायरेक्शन दे लई अपने को एंगुलर मोमेंटम की आऊगी पॉजिटिव आऊगी, ठीक है। तो डायरेक्शन नूं आपां किस तरह रिप्रेजेंट कर दिता, राइट हैंड थंब रूल दे नाल। बड़ा सिंपल रूल है, राइट हैंड थंब रूल दे नाल आपां सिंपली ये डायरेक्शन जिहड़ी आ रिप्रेजेंट कर सकते हैं, और स्क्रू रूल भी हैगा, स्क्रू रूल, ठीक है। हाँ जी, गल क्लीयर हो गई सारियां नूं, एक बारी कमेंट करके मैनूं दस दिओ जे तुहानूं सारियां नूं गल क्लीयर हो गई आ, ते फिर आपां जिहड़ा की आ इस लैक्चर नूं इत्थे ही आपां क्लोज करांगे। तो अज दा जिहड़ा की आ इन्ना ही आपां लैक्चर लाउणा सी, तो अज दा टॉपिक जिहड़ा इत्थे समाप्त हो गया आ। जे किसे नूं कोई प्रॉब्लम हैगी आ ते ओह पुछ सकदा आ, ठीक है। अज दा काम ते कल दा काम दोनों आमणे सामणे जिहड़े की आ रख लिओ, दोवां नूं कंपेयर करिओ। जदों तुसीं दोवां नूं कंपेयर करोगे बड़ी ईजीली तुहानूं समझ लग जूगा, ठीक है। अज दे काम दे विच कोई एडी खास गल नहीं हैगी, सिर्फ जिहड़ी की आ ओह टॉर्क दा कीता ही, इत्थे एंगुलर मोमेंटम आ, बाकी क्राइटेरिया सारा जिहड़ा अपने को एक्सप्रेशन फाइंड आउट करन दा ओह सेम हैगा आ, कोई डिफरेंट नहीं हैगा, ठीक है। चलो ठीक है, सारिआं ने कहता भी नो डाउट, अभी शर्मा, सन्मान, प्रीत, साहिल, आस्था, विष्णु, ओके, सारिआं ने कह दिता भी कोई जिहड़ी प्रॉब्लम नहीं हैगी। अंश शर्मा, भावना, राघव, दीप शिखा, संजय सोनी, कविता, महेश, सन्मान प्रीत, राजीव शर्मा, हरमन शर्मा, मनप्रीत कौर, ओके, थैंक यू बेटा, थैंक यू साहिल, थैंक यू बेटा, ओके जी, गुड बाय, गुड बाय।